स्टूडेंट्स दिस इज अजीतपाल सिंह फ्रॉम अपोलो अकैडमी संगरूर। ਤਾਂ ਬੇਟਾ ਅੱਜ ਜਿਹੜਾ ਆਪਾਂ ਚੈਪਟਰ ਸ਼ੁਰੂ ਕਰਨ ਜਾ ਰਹੇ ਹਾਂ ਦੈਟ ਇਜ਼ ਯੂਰ ਸੋਰਸਿਸ ਆਫ એનર્ਜੀ। ਇਹ ਲੈਕਚਰ ਇਸ ਦੇ ਜਿਹੜੇ ਲੈਕਚਰ ਨੇ ਬੇਟਾ ਜੀ ਉਹ ਮੈਂ ਮਤਲਬ ਬੋਰਡ 'ਤੇ ਜ਼ਿਆਦਾ ਨਹੀਂ ਕਰਾਊਂਗਾ ਕਿਉਂਕਿ ਇਹਦੇ ਵਿੱਚੋਂ ਕੁਛ ਜ਼ਿਆਦਾ ਬੋਰਡ 'ਤੇ ਕਰਨ ਵਾਲਾ ਨਹੀਂ ਹੈਗਾ। ਇਹਦੇ ਵਿੱਚ ਜ਼ਿਆਦਾਤਰ ਚੀਜ਼ ਆ ਜਿਹੜੀ ਉਹ ਥਿਓਰੈਟੀਕਲ ਆ ਵਿਦਾਊਟ ਐਨੀ ਮੈਥਮੈਟੀਕਲ ਐਕਸਪਲੇਨੇਸ਼ਨ ਵਿਦਾਊਟ ਐਨੀ ਥਿੰਗ ਟੂ ਡਰਾ। ਠੀਕ ਹੈ, ਕੁਛ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ, ਇਹਦੇ ਵਿੱਚ ਕੁਛ ਮੈਥਮੈਟੀਕਲ ਐਕਸਪਲੇਨੇਸ਼ਨ ਨਹੀਂ ਹੈਗੀ ਅਤੇ ਇਸ ਦੇ ਵਿੱਚ ਜਿਹੜੇ ਕੁਐਸਚਨਸ ਨੇ ਉਹ ਵੀ ਕੁਛ ਇਸੇ ਤਰ੍ਹਾਂ ਦੇ ਹੀ ਆਉਂਦੇ ਨੇ। ਅਸਲ ਦੇ ਵਿੱਚ ਬੇਟਾ ਜੀ ਇਸ ਚੈਪਟਰ ਦੇ ਵਿੱਚੋਂ ਜੋ ਕੁਐਸਚਨਸ ਤੁਹਾਨੂੰ ਬੁੱਕ ਪੇਪਰ ਦੇ ਵਿੱਚ ਮਿਲਦੇ ਨੇ ਉਹ ਮੋਰਲ ਕੁਐਸਚਨ ਮਿਲਦੇ ਨੇ ਵੀ ਸੋਰਸਿਸ ਆਫ ਐਨਰਜੀ ਅਲਟਰਨੇਟ ਕਿਹੜੀਆਂ ਨੇ, ਇਹਨਾਂ ਦੇ ਕੀ ਫਾਇਦੇ ਨੇ ਕੀ ਨੁਕਸਾਨ ਨੇ, ਕਨਵੈਨਸ਼ਨਲ ਸੋਰਸਿਸ ਆਫ ਐਨਰਜੀ ਕਿਹੜੀਆਂ ਨੇ। ਠੀਕ ਹੈ, ਅਤੇ ਸੋਰਸ ਆਫ ਐਨਰਜੀ ਥਰਮਲ ਪਾਵਰ ਪਲਾਂਟ ਕੀ ਹੁੰਦਾ ਗਾ, ਉਹਦੇ ਕੀ ਫਾਇਦੇ ਨੇ ਕੀ ਨੁਕਸਾਨ ਨੇ, ਐਡਵਾਂਟੇਜਿਸ ਡਿਸਐਡਵਾਂਟੇਜਿਸ। ਤਾਂ ਅੱਜ ਦਾ ਜਿਹੜਾ ਲੈਕਚਰ ਆ ਫਿਲਹਾਲ ਆਪਾਂ ਇਹਦੀ ਇੰਟਰੋਡਕਸ਼ਨ ਦੇਖਦੇ ਹਾਂ ਵੀ ਪੇਪਰ ਦੇ ਵਿੱਚ ਇਹ ਚੈਪਟਰ ਤੁਹਾਡੇ ਲਈ ਕਿਸ ਤਰ੍ਹਾਂ ਨਾਲ ਆਊਗਾ। ਬੇਟਾ ਇਸ ਚੈਪਟਰ ਦੀ ਜਿਹੜੀ ਇੰਪੋਰਟੈਂਸ ਆ ਉਹ ਇਹ ਹੈ ਵੀ ਇਸ ਚੈਪਟਰ ਦੇ ਵਿੱਚੋਂ ਤੁਹਾਨੂੰ ਕਾਫੀ ਕੁਐਸਚਨਸ ਆਉਂਦੇ ਨੇ। ਠੀਕ ਹੈ, ਅਤੇ ਇਹਦੇ ਨਾਲ ਦੇ 3 ਚੈਪਟਰ ਹੋਰ ਨੇ ਉਹਨਾਂ ਵਿੱਚੋਂ ਵੀ ਕਾਫੀ ਕੁਐਸਚਨਸ ਆਉਂਦੇ ਨੇ ਅਤੇ ਆਉਂਦੇ ਸਾਰੇ ਬੁੱਕ ਰੀਡਿੰਗ ਦੇ ਵਿੱਚੋਂ ਨੇ। ਠੀਕ ਹੈ, ਤਾਂ ਕਰਕੇ ਮੈਂ ਬੁੱਕ ਰੀਡਿੰਗ ਤੁਹਾਨੂੰ ਪ੍ਰੈਫਰ ਕਰ ਰਿਹਾ ਹਾਂ ਵੀ ਆਪਾਂ ਇਸ ਚੈਪਟਰ ਦੀ ਕੀ ਕਰ ਰਹੇ ਹਾਂ ਪੁੱਤਰ, ਬੁੱਕ ਰੀਡਿੰਗ ਕਰਨੀ ਹੈ। ਵਿਦਾਊਟ ਬੁੱਕ ਰੀਡਿੰਗ ਤੁਸੀਂ ਇਹ ਚੈਪਟਰ ਸਮਝ ਜ਼ਰੂਰ ਜਾਓਗੇ ਬਟ ਯੂ ਵਿਲ ਨਾਟ ਬੀ ਏਬਲ ਟੂ ਰਾਈਟ ਦਾ ਆਨਸਰ। ਜਿੰਨਾ ਟਾਈਮ ਤੁਹਾਨੂੰ ਸ਼ਬਦ ਨਹੀਂ ਪਤਾ ਹੋਣਗੇ, ਜਿੰਨਾ ਟਾਈਮ ਤੁਹਾਨੂੰ ਇੰਗਲਿਸ਼ ਫਾਰਮੇਸ਼ਨ ਨਹੀਂ ਪਤਾ ਹੋਊ ਸੈਂਟੈਂਸ ਦੀ, ਓਨਾ ਟਾਈਮ ਤੁਸੀਂ ਇਸ ਚੈਪਟਰ ਦੇ ਜਿਹੜੇ ਕੁਐਸਚਨਸ ਨੇ ਉਹਨਾਂ ਨੂੰ ਅਟੈਂਪਟ ਨਹੀਂ ਕਰ ਸਕੋਗੇ। ਠੀਕ ਹੈ, ਤਾਂ ਜਿਹੜੇ ਕੁਐਸਚਨਸ ਨੇ ਉਹ ਕਿਸ ਤਰ੍ਹਾਂ ਦੇ ਆਉਣਗੇ ਬੇਟਾ, ਉਹ ਆਉਣਗੇ ਦੇਖੋ ਵੀ ਸੋਰਸਿਸ ਆਫ ਐਨਰਜੀ ਵੇਰੀਅਸ ਕਾਈਂਡਸ ਆਫ ਸੋਰਸਿਸ ਆਫ ਐਨਰਜੀ ਹੁੰਦੀਆਂ ਨੇ ਆਪਣੇ ਕੋਲ, ਉਹਨਾਂ ਦੇ ਵਿੱਚੋਂ ਪੁੱਛਣਗੇ ਇਹਨਾਂ ਦੇ ਐਡਵਾਂਟੇਜਿਸ ਕੀ ਨੇ, ਇਹਨਾਂ ਦੇ ਡਿਸਐਡਵਾਂਟੇਜਿਸ ਕੀ ਨੇ। ਤਾਂ ਉਹ ਸ਼ਬਦ ਕੋਈ ਵੀ ਯੂਜ਼ ਕਰ ਸਕਦੇ ਨੇ, ਉਹ ਈਦਰ ਉਹ ਕਹਿ ਸਕਦੇ ਨੇ ਐਡਵਾਂਟੇਜਿਸ ਐਂਡ ਡਿਸਐਡਵਾਂਟੇਜਿਸ, ਜਾਂ ਉਹ ਕਹਿ ਸਕਦੇ ਨੇ ਵਾਟ ਆਰ ਦਾ ਪ੍ਰੋ ਐਂਡ ਕੌਨਸ, ਇਹਦਾ ਮਤਲਬ ਵੀ ਬੇਟਾ ਐਡਵਾਂਟੇਜਿਸ ਐਂਡ ਡਿਸਐਡਵਾਂਟੇਜਿਸ ਹੀ ਹੁੰਦਾ। ਠੀਕ ਹੈ, ਜਾਂ ਫਿਰ ਉਹ ਕਹਿ ਦੇਣਗੇ ਵਾਟ ਆਰ ਦਾ ਡਰਾਬੈਕਸ, ਡਰਾਬੈਕਸ ਦਾ ਮਤਲਬ ਹੁੰਦਾ ਹੈਗਾ ਡਿਸਐਡਵਾਂਟੇਜਿਸ, ਐਂਡ ਵਾਟ ਆਰ ਦਾ ਐਪਲੀਕੇਸ਼ਨਸ, ਐਪਲੀਕੇਸ਼ਨ ਦਾ ਮਤਲਬ ਹੁੰਦਾ ਐਡਵਾਂਟੇਜਿਸ, ਸਿਗਨੀਫਿਕੈਂਸ ਦਾ ਮਤਲਬ ਵੀ ਹੁੰਦਾ ਇੰਪੋਰਟੈਂਸ ਮਤਲਬ ਐਡਵਾਂਟੇਜਿਸ। ਤਾਂ ਇਹ ਜਿਹੜੇ ਸ਼ਬਦ ਨੇ ਤੁਸੀਂ ਆਪਦੇ ਮਾਈਂਡ 'ਚ ਰੱਖਣੇ ਨੇ। ਠੀਕ ਹੈ, ਕਿਉਂਕਿ ਇਸ ਚੈਪਟਰ ਦੇ ਵਿੱਚੋਂ ਜਿਹੜੇ ਕੁਐਸਚਨਸ ਨੇ ਉਹ ਇੰਗਲਿਸ਼ ਦੇ ਜ਼ਿਆਦਾ ਲੱਗਦੇ ਹੁੰਦੇ ਨੇ ਰੈਦਰ ਦੈਨ ਯੂਅਰ ਸਾਇੰਸ। ਹੈਗਾ ਜੀਕੇ ਵਾਲਾ ਚੈਪਟਰ ਹੈ ਇਹ, ਬਿਲਕੁਲ ਜਰਨਲ ਨੌਲੇਜ ਆ, ਇਹ 'ਚ ਆਪਾਂ ਨੇ ਕੋਈ ਸਟੈਟਿਸਟੀਕਲ ਯਾਦ ਨਹੀਂ ਕਰਨੇ ਹੈਗੇ, ਕੋਈ ਟੈਂਪਰੇਚਰ ਦੀ ਰੇਂਜ ਨਹੀਂ ਯਾਦ ਕਰਨੀ, ਕੁਛ ਵੀ ਨਹੀਂ ਯਾਦ ਕਰਨਾ ਆਪਾਂ ਇਹਦੇ ਵਿੱਚ। ਇਹਨੂੰ ਜਸਟ ਇੱਕ ਸਮਝਣਾ ਅਤੇ ਇਹਨੂੰ ਲਿਖਣਾ ਆਉਣਾ ਚਾਹੀਦਾ ਬੇਟਾ ਆਪਾਂ ਨੂੰ, ਤਾਂ ਇਹ ਇਸ ਤਰ੍ਹਾਂ ਦਾ ਚੈਪਟਰ ਹੈ। ਤਾਂ ਹੀ ਮੈਂ ਇਹਨੂੰ ਜਿਹੜਾ ਤੁਹਾਡਾ ਸ਼ੁਰੂਆਤ ਕਰੂੰਗਾ ਉਹ ਬੁੱਕ ਰੀਡਿੰਗ ਨਾਲ ਕਰੂੰਗਾ। ਤੁਸੀਂ ਵੀ ਬੇਟਾ ਆਪਦੀ NCERT ਦੀ ਬੁੱਕ ਬਾਹਰ ਕੱਢ ਲਿਓ। ਠੀਕ ਹੈ, ਮੇਰੇ ਨਾਲ ਆਪਾਂ ਉਹਨੂੰ ਰੀਡ ਕਰਾਂਗੇ, ਮੈਂ ਤੁਹਾਨੂੰ ਸਮਝਾਈ ਜਾਊਂਗਾ। ਜੇ ਜਿੱਥੇ ਕਹੂੰਗਾ ਵੀ ਇੱਥੇ ਤੁਸੀਂ ਟਿਕ ਕਰ ਲਓ ਤਾਂ ਉੱਥੋਂ ਤੁਸੀਂ ਟਿਕ ਕਰਨਾ ਕੀ ਕਰ ਦੇਣਾ ਪੁੱਤਰ, ਸਟਾਰਟ ਕਰ ਦੇਣਾ ਗਾ। ਮੈਂ ਤੁਹਾਨੂੰ ਉੱਤੇ ਕੁਐਸਚਨਸ ਵੀ ਦੱਸ ਦੂੰ ਵੀ ਇੱਥੋਂ ਇਸ ਤਰ੍ਹਾਂ ਦਾ ਕੁਐਸਚਨ ਕੀ ਹੋਊਗਾ ਬਣੂਗਾ। ਠੀਕ ਹੈ ਬੇਟਾ, ਤਾਂ ਆਪਾਂ ਸਟਾਰਟ ਕਰਦੇ ਹਾਂ ਬੇਟਾ। ਹੋਪ ਤੁਸੀਂ ਆਪਦੀਆਂ ਜਿਹੜੀਆਂ ਬੁੱਕਸ ਨੇ ਉਹ ਆਪਦੇ ਹੱਥਾਂ ਦੇ ਵਿੱਚ ਰੱਖ ਲਈਆਂ ਹੋਣਗੀਆਂ ਵਿਦ ਅ ਪੈਨ ਔਰ ਪੈਨਸਿਲ। ਤਾਂ ਬੇਟਾ ਜੀ ਆਪਾਂ ਸਟਾਰਟ ਕਰਦੇ ਹਾਂ। ਇਹ ਜਿਹੜਾ ਫਸਟ ਸਟੈਂਜ਼ਾ ਨਾ, ਜਿਹੜਾ ਫਸਟ ਪੈਰਾਗ੍ਰਾਫ ਆ, ਇਹਦਾ ਮੇਨ ਉਹ ਕੀ ਹੈ। ਠੀਕ ਹੈ, ਇਹਦਾ ਮਤਲਬ ਯੂ ਕੈਨ ਸੇ ਇਹਦੀ ਸਮਰੀ ਕੀ ਹੈ ਬੇਟਾ ਜੀ। ਇਸ ਦੇ ਵਿੱਚ ਇਹ ਦੱਸਣਾ ਚਾਹੁੰਦਾ ਗਾ ਵੀ ਸੋਰਸ ਆਫ ਐਨਰਜੀ, ਵੀ ਐਨਰਜੀ ਕੀ ਆ ਸਭ ਤੋਂ ਪਹਿਲਾਂ ਤਾਂ। ਫਿਰ ਉਹ ਕਹੂਗਾ ਵੀ ਜਿਹੜੀ ਐਨਰਜੀ ਆ ਤੁਸੀਂ 9th ਕਲਾਸ ਦੇ ਵਿੱਚ ਪੜ੍ਹਿਆ, ਇਟ ਕੈਨ ਨਾਈਦਰ ਬੀ ਕ੍ਰੀਏਟਡ ਨੋਰ ਬੀ ਡਿਸਟਰੋਇਡ, ਵੀ ਫਿਰ ਜੇ ਨਾ ਤਾਂ ਉਹ ਬਣ ਸਕਦੀ ਆ ਨਾ ਡਿਸਟਰੋਏ ਕੀਤੀ ਜਾ ਸਕਦੀ ਆ, ਫਿਰ ਆਪਾਂ ਨੂੰ ਇੰਨੀ ਪ੍ਰੋਬਲਮ ਕਿਉਂ ਆ ਵੀ ਸੋਰਸਿਸ ਆਫ ਐਨਰਜੀ ਇੰਨੇ ਇੰਪੋਰਟੈਂਟ ਕਿਉਂ ਨੇ। ਵੀ ਆਪਾਂ ਕਹਿੰਦੇ ਹਾਂ ਐਨਰਜੀ ਕ੍ਰਾਈਸਿਸ ਚੱਲ ਰਹੀਆਂ ਨੇ, ਐਨਰਜੀ ਕਿਤੇ ਨਹੀਂ ਬਣ ਨਹੀਂ ਰਹੀ ਐਨਰਜੀ। ਠੀਕ ਆ, ਆਪਾਂ ਨੂੰ ਬਹੁਤ ਐਨਰਜੀ ਦੀ ਲੋੜ ਆ, ਉਹਦੇ ਹਿਸਾਬ ਨਾਲ ਆਪਣੀ ਜਿਹੜੀ ਐਨਰਜੀ ਪ੍ਰੋਡਕਸ਼ਨ ਆ ਉਹ ਬਹੁਤ ਘੱਟ ਹੈ। ਠੀਕ ਹੈ, ਕਈ ਉਹ ਫੇਲ ਹੋ ਜਾਣਗੇ, ਇੰਡਸਟਰੀਜ਼ ਫੇਲ ਹੋ ਜਾਣਗੀਆਂ। ਵੀ ਇਹ ਪ੍ਰੋਬਲਮ ਕੀ ਆ, ਜਦ ਕਿ ਜਿਹੜਾ ਆਪਣੀ ਫਿਜ਼ਿਕਸ ਕਹਿੰਦੀ ਆ ਉਹ ਤਾਂ ਕਹਿੰਦੀ ਐਨਰਜੀ ਕੈਨ ਨਾਈਦਰ ਬੀ ਕ੍ਰੀਏਟਡ ਨੋਰ ਬੀ ਡਿਸਟਰੋਏ। ਤਾਂ ਬੇਟਾ ਉਹਦਾ ਆਨਸਰ ਹੀ ਇਹ ਫਸਟ ਸਟੈਂਜੇ ਵਿੱਚ ਦਊਗਾ, ਇਹ ਕੁਐਸਚਨ ਵੀ ਪੁੱਟ ਕਰੂਗਾ ਅਤੇ ਉਹਦਾ ਆਨਸਰ ਵੀ ਦਊ। ਉਹਦਾ ਆਨਸਰ ਇਹ ਦਊਗਾ, ਕਹਿੰਦਾ ਜਦੋਂ ਆਪਾਂ ਇੱਕ ਵਾਰ ਐਨਰਜੀ ਨੂੰ ਯੂਜ਼ ਕਰ ਲੈਂਦੇ ਹਾਂ ਤਾਂ ਉਹ ਕੀ ਹੁੰਦੀ ਆ, ਉਹ ਫਾਰਮਸ ਉਹਦੀਆਂ ਡਿਫਰੈਂਟ ਹੋ ਜਾਂਦੀਆਂ ਨੇ। ਇੱਕ ਹੁੰਦੀ ਆ ਯੂਜ਼ੇਬਲ ਫਾਰਮ ਆਫ ਐਨਰਜੀ, ਇੱਕ ਹੁੰਦੀ ਆ ਯੂਜ਼ਲੈਸ ਫਾਰਮ ਆਫ ਐਨਰਜੀ। ਹੁਣ ਇਹਦਾ ਮਤਲਬ ਕੀ ਆ ਬੇਟਾ, ਜਦੋਂ ਆਪਾਂ ਕੋਈ ਚੀਜ਼ ਨੂੰ ਕੰਜ਼ਿਊਮ ਕਰ ਲਿਆ ਉਹ ਯੂਜ਼ਲੈਸ ਹੋ ਗਈ। ਫੋਰ ਐਗਜ਼ਾਮਪਲ ਮੈਂ ਪੈਟਰੋਲ ਆ ਜਿਹੜਾ ਪੈਟਰੋਲ ਨੂੰ ਮੈਂ ਸਕੂਟਰ ਦੇ ਵਿੱਚ ਪਾ ਲਿਆ। ਠੀਕ ਹੈ ਬੇਟਾ, ਹੁਣ ਪੈਟਰੋਲ ਹੈ ਸਕੂਟਰ ਦੇ ਵਿੱਚ ਪੈ ਗਿਆ, ਸਕੂਟਰ ਦੀ ਕਿੱਕ ਮਾਰੀ, ਪੈਟਰੋਲ ਨੂੰ ਅੱਗ ਲੱਗ ਗਈ। ਠੀਕ ਆ, ਉੱਥੇ ਹੀਟ ਜਨਰੇਟ ਹੋ ਗਈ, ਹੀਟ ਦੇ ਨਾਲ ਇੰਜਣ ਘੁੰਮਣ ਲੱਗ ਗਿਆ। ਹੁਣ ਐਨਰਜੀ ਤਾਂ
ਕੈਮੀਕਲ ਐਨਰਜੀ ਟੂ ਹੀਟ ਐਨਰਜੀ ਸ਼ੁਰੂ ਹੋਈ ਆ, ਹੈ ਨਾ, ਕਿਉਂਕਿ ਪਹਿਲਾਂ ਪੈਟਰੋਲ ਕੀ ਸੀ ਬੇਟਾ ਜੀ, ਇੱਕ ਕੈਮੀਕਲ ਸੀਗਾ, ਠੀਕ ਹੈ, ਉਹਨੂੰ ਅੱਗ ਲੱਗੀ ਤਾਂ ਹੀਟ ਐਨਰਜੀ ਬਣੀ, ਹੀਟ ਐਨਰਜੀ ਦੇ ਤੋਂ ਬਾਅਦ ਉਹ ਇੱਕ ਮਕੈਨੀਕਲ ਐਨਰਜੀ ਬਣੀ ਕਿਉਂਕਿ ਉਹਨੇ ਸਕੂਟਰ ਨੂੰ ਚਲਾਇਆ। ਤਾਂ ਇੱਥੇ ਕਨਵਰਜਨ ਆਫ ਐਨਰਜੀ ਹੋਈ ਆ। ਕਨਵਰਜਨ ਆਫ ਐਨਰਜੀ ਤੋਂ ਬਾਅਦ ਜਿਹੜਾ ਬਾਹਰ ਨਿਕਲਿਆ, ਬਾਹਰ ਕੀ ਨਿਕਲਿਆ, ਇੱਕ ਤਾਂ ਆਪਣਾ ਸਕੂਟਰ ਚੱਲ ਪਿਆ, ਇੱਕ ਆਪਣੀ ਹੀਟ ਐਨਰਜੀ ਆ ਗਈ ਉਹਦੇ ਵਿੱਚੋਂ, ਠੀਕ ਹੈ। ਹੁਣ ਕੀ ਤੁਸੀਂ ਸਕੂਟਰ ਦੀ ਜਿਹੜੀ ਮੋਸ਼ਨ ਹੈ ਉਹਨੂੰ ਰਿਵਰਸ ਕਰਕੇ ਤੇ ਹੀਟ ਨੂੰ ਇਕੱਠੀ ਕਰਕੇ ਪੈਟਰੋਲ ਦੁਬਾਰਾ ਬਣਾ ਸਕਦੇ ਹੋ? ਨਹੀਂ ਬਣਾ ਸਕਦੇ ਨਾ। ਇਹਦਾ ਮਤਲਬ ਕੀ ਹੋ ਗਿਆ, ਜਿਹੜਾ ਪੈਟਰੋਲ ਆਪਾਂ ਕੰਜ਼ਿਊਮ ਕੀਤਾ ਸੀ ਉਹਨੇ ਇੱਕ ਵਾਰ ਆਪਦਾ ਕੰਮ ਕਰਤਾ, ਉਸ ਤੋਂ ਬਾਅਦ ਉਹ ਐਨਰਜੀ ਤਾਂ ਰਿਹਾ ਪਰ ਯੂਜ਼ਲੈਸ ਫਾਰਮ ਆਫ ਐਨਰਜੀ ਦੇ ਵਿੱਚ ਉਹ ਕੀ ਹੋ ਗਿਆ, ਕਨਵਰਟ ਹੋ ਗਿਆ। ਉਹਨੂੰ ਦੁਬਾਰਾ ਮਿਲਾ ਕੇ ਤੁਸੀਂ ਪੈਟਰੋਲ ਨਹੀਂ ਬਣਾ ਸਕਦੇ, ਮਤਲਬ ਉਹ ਯੂਜ਼ਲੈਸ ਹੋ ਗਿਆ। ਹੁਣ ਹਾਂ, ਰਹੀ ਸਾਰੀ ਐਨਰਜੀ ਐਟਮੋਸਫੀਅਰ ਦੇ ਵਿੱਚ ਹੀ, ਕਿਉਂਕਿ ਹੀਟ ਵੀ ਜੇ ਇੰਜਨ ਹੀਟ ਪ੍ਰੋਡਿਊਸ ਕਰਦਾ ਗਾ ਤਾਂ ਉਹ ਹੀਟ ਵੀ ਕਿੱਥੇ ਜਾਊਗੀ ਬੇਟਾ, ਐਟਮੋਸਫੀਅਰ ਵਿੱਚ ਹੀ ਜਾਊਗੀ। ਤਾਂ ਇਹ ਨਾਲ ਉਹਦਾ ਇੱਕ ਆਨਸਰ ਦਿੰਦਾ, ਕਹਿੰਦਾ ਇਸ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਜਿਹੜੀ ਐਨਰਜੀ ਆ ਉਹ ਫਰੋਮ ਯੂਜ਼ਫੁਲ ਟੂ ਯੂਜ਼ਲੈਸ ਫਾਰਮ 'ਚ ਕਨਵਰਟ ਹੋ ਜਾਂਦੀ ਆ ਅਤੇ ਮੀਨਵਾਈਲ ਉਹ ਕੋਈ ਕੰਮ ਕਰ ਦਿੰਦੀ ਆ। ਤਾਂ ਕਰਕੇ ਆਪਾਂ ਨੂੰ ਲੱਗਦਾ ਵੀ ਸੋਰਸਿਸ ਆਫ ਐਨਰਜੀ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਅਤੇ ਐਨਰਜੀ ਕੀ ਹੋ ਰਹੀ ਆ, ਉਹ ਖਤਮ ਹੋ ਰਹੀ ਆ। ਐਕਚੁਅਲ ਦੇ ਵਿੱਚ ਐਨਰਜੀ ਨਹੀਂ, ਯੂਜ਼ਫੁਲ ਫਾਰਮ ਆਫ ਐਨਰਜੀ ਕੀ ਆ ਜਿਹੜੀ ਬੇਟਾ ਜੀ ਉਹ ਖਤਮ ਹੋ ਰਹੀ ਆ। ਤਾਂ ਆਪਾਂ ਸ਼ੁਰੂ ਕਰਦੇ ਹਾਂ ਬੇਟਾ ਰੀਡ ਕਰਨਾ। In class 9, we learned that the total energy during a physical or chemical process is conserved. Why then do we hear so much about energy crisis? ठीक है, कहना क्यों आप इन्ना energy crisis बारे सोचते हैं या सुनते हैं? If energy can neither be created nor be destroyed, we should have no worries. ਆਪਾਂ ਨੂੰ ਕੋਈ ਫਿਕਰ ਹੀ ਨਹੀਂ ਹੋਣੀ ਚਾਹੀਦੀ। We should be able to perform endless activities without thinking about energy resources. ਆਪਾਂ ਨੂੰ ਤਾਂ ਕਿੰਨੀਆਂ ਮਰਜ਼ੀ ਪੈਟਰੋਲ ਫੂਕੀ ਜਾਓ, ਕਿੰਨਾ ਮਰਜ਼ੀ ਡੀਜ਼ਲ ਖਤਮ ਕਰੀ ਜਾਓ, ਕਿੰਨਾ ਮਰਜ਼ੀ ਏਸੀ ਚਲਾਈ ਜਾਓ, ਕਿੰਨਾ ਮਰਜ਼ੀ ਯੂਜ਼ ਕਰੀ ਜਾਓ ਐਨਰਜੀ ਨੂੰ, ਕਿਉਂਕਿ ਨਾ ਤਾਂ ਉਹ ਕ੍ਰੀਏਟ ਹੁੰਦੀ ਆ ਨਾ ਡਿਸਟਰੋਏ ਹੁੰਦੀ ਆ। ਫਿਰ ਇਹਨਾਂ ਕੀ ਚੱਕਰ ਹੈਗਾ ਵੀ ਆਪਾਂ ਨੂੰ ਐਨਰਜੀ ਲਈ ਪੈਸੇ ਦੇਣੇ ਪੈਂਦੇ ਨੇ, ਆਪਾਂ ਨੂੰ ਬਿਜਲੀ ਲਈ ਪੈਸੇ ਦੇਣੇ ਪੈਂਦੇ ਨੇ। ਇਹਦਾ ਰੀਜ਼ਨ ਕੀ ਹੈਗਾ, ਤਾਂ ਉਹਦਾ ਰੀਜ਼ਨ ਉਹ ਅੱਗੇ ਐਕਸਪਲੇਨ ਕਰੂਗਾ, ਠੀਕ ਹੈ। This riddle can be solved if we recall what else we learnt about energy. ਕਹਿੰਦਾ ਇਹ ਜਿਹੜਾ ਕੁਐਸਚਨ ਆ ਨਾ ਇਹ ਤਾਂ ਸੋਲਵ ਹੋ ਸਕਦਾ ਜੇ ਆਪਾਂ ਇੱਕ ਚੀਜ਼ ਹੋਰ ਵੀ ਦੇਖੀਏ ਜਿਹੜੀ ਆਪਾਂ ਐਨਰਜੀ ਲਈ ਪੜ੍ਹੀ ਆ। Energy comes in different form and one form can be converted into another. For example, if we drop a plate from a height, the potential energy of the plate is converted mostly to sound energy. ਦੇਖੋ, ਪੋਟੈਂਸ਼ੀਅਲ ਐਨਰਜੀ ਪਹਿਲਾਂ ਕਨਾਈਟਿਕ 'ਚ ਚੇਂਜ ਹੋਊਗੀ, ਫਿਰ ਉਹ ਧਰਤੀ 'ਤੇ ਜਦੋਂ ਵੱਜੂ ਫਿਰ ਉਹ ਸਾਊਂਡ ਐਨਰਜੀ ਦੇ ਵਿੱਚ ਚੇਂਜ ਹੋਊ, ਠੀਕ ਹੈ। ਵੈਨ ਇਟ ਹਿਟਸ ਦਾ ਗਰਾਊਂਡ, ਇਫ ਵੀ ਲਾਈਟ ਅ ਕੈਂਡਲ ਦ ਪ੍ਰੋਸੈਸ ਇਜ਼ ਹਾਈਲੀ ਐਗਜ਼ੋਥਰਮਿਕ ਸੋ ਦੈਟ ਦ ਕੈਮੀਕਲ ਐਨਰਜੀ ਇਨ ਦਾ ਵੈਕਸ ਇਜ਼ ਕਨਵਰਟਿਡ ਟੂ ਹੀਟ ਐਨਰਜੀ ਐਂਡ ਲਾਈਟ ਐਨਰਜੀ ਔਨ ਬਰਨਿੰਗ। ਹੁਣ ਦੇਖੋ, ਜੇ ਮੈਂ ਉਹ ਹੀਟ ਐਨਰਜੀ ਅਤੇ ਉਹ ਲਾਈਟ ਐਨਰਜੀ ਦੁਬਾਰੇ ਇਕੱਠੀ ਕਰ ਲਾਂ ਕੈਂਡਲ ਦੀ, ਕੀ ਮੈਂ ਵੈਕਸ ਬਣਾ ਸਕਦਾ? ਨਹੀਂ ਬਣਾ ਸਕਦਾ ਬੇਟਾ ਮੈਂ ਵੈਕਸ ਤੋਂ, ਠੀਕ ਹੈ। ਵਟ ਅਦਰ ਪ੍ਰੋਡਕਟਸ ਆਰ ਓਬਟੇਨਡ ਵੈਨ ਵੀ ਬਰਨ ਅ ਕੈਂਡਲ, ਉਹ ਆਪਣੇ ਕੋਲ ਕਾਰਬਨ ਡਾਈਆਕਸਾਈਡ ਨਿਕਲਦੀ ਆ, ਗੈਸਿਸ ਨਿਕਲਦੀਆਂ ਨੇਗੀਆਂ, ਠੀਕ ਹੈ। ਤਾਂ ਕੋਲ ਤਾਰ ਨਿਕਲਦਾ, ਬਲੈਕ ਕਲਰ ਦਾ ਇੱਕ ਉਹ ਨਿਕਲਦਾ ਗਾ, ਠੀਕ ਹੈ। ਤਾਂ ਇਹ ਚੀਜ਼ਾਂ ਮਿਲਦੀਆਂ ਨੇਗੀਆਂ। ਦ ਟੋਟਲ ਐਨਰਜੀ ਡਿਊਰਿੰਗ ਅ ਫਿਜ਼ੀਕਲ ਔਰ ਕੈਮੀਕਲ ਪ੍ਰੋਸੈਸ ਰਿਮੇਨਸ ਦਾ ਸੇਮ ਬਟ ਸਪੋਜ਼ ਵੀ ਕੰਸੀਡਰ ਦਾ ਬਰਨਿੰਗ ਆਫ ਕੈਂਡਲ ਅਗੇਨ, ਕੈਨ ਵੀ ਸਮਹਾਓ ਪੁੱਟ ਟੂਗੈਦਰ ਦਾ ਹੀਟ ਐਂਡ ਲਾਈਟ generated along with the products of the reaction to get back the chemical energy in the form of wax. ਕਹਿੰਦਾ ਕੀ ਆਪਾਂ ਉਹ ਸਾਰਾ ਕੁਝ ਦੁਬਾਰਾ ਵੈਕਸ 'ਚ ਚੇਂਜ ਕਰ ਸਕਦੇ ਹਾਂ ਜਿਹੜਾ ਇੱਕ ਵਾਰ ਯੂਜ਼ ਹੋ ਗਿਆ? ਨਹੀਂ ਕਰ ਸਕਦੇ। Let us consider another example. Suppose we take 100 ml of water which has a temperature of 348 Kelvin, 75 डिग्री सेल्सियस है बेटा, and leave it in a room where the temperature is 298 Kelvin, 25 डिग्री सेल्सियस है। What will happen? वो ठंडा हो जाऊगा। If is there any way of collecting all the heat lost to the environment and it making the water hot once it has been cooled down? ਕਹਿੰਦਾ ਕੀ ਆਪਾਂ ਜਿਹੜੀ ਉਹਨੇ ਹੁਣ ਆਪਣਾ ਕੀ ਹੋਇਆ, ਆਪਾਂ ਜਿਹੜਾ ਪਾਣੀ ਦਾ ਇੱਕ ਕਟੋਰਾ ਸੀ ਜਾਂ ਇੱਕ ਕੰਟੇਨਰ ਸੀ, ਪਹਿਲਾਂ ਉਹ 75 ਡਿਗਰੀ ਸੈਲਸੀਅਸ 'ਤੇ ਪਿਆ ਸੀ, ਫਿਰ ਆਪਾਂ ਉਹਨੂੰ ਲਿਆ ਕੇ ਏਸੀ ਵਾਲੇ ਰੂਮ 'ਚ ਰੱਖਤਾ, 25 ਡਿਗਰੀ ਸੈਲਸੀਅਸ 'ਤੇ ਰੱਖਤਾ। ਹੁਣ ਕੀ ਉਹ ਹੀਟ ਲੋਸ ਹੋਊਗੀ? ਓਬਵੀਅਸਲੀ ਹੀਟ ਲੋਸ ਹੋਊ। ਕੀ ਆਪਾਂ ਓਬਵੀਅਸਲੀ ਉਹ ਹੀਟ ਕਿੱਥੇ ਲੋਸਟ ਹੋਊਗੀ? ਐਟਮੋਸਫੀਅਰ ਦੇ ਵਿੱਚ ਲੋਸਟ ਹੋਊਗੀ। ਕੀ ਆਪਾਂ ਉਹ ਲੋਸਟ ਹੋਈ ਹੀਟ ਨੂੰ ਦੁਬਾਰਾ ਐਟਮੋਸਫੀਅਰ 'ਚੋਂ ਇਕੱਠੀ ਕਰਕੇ ਪਾਣੀ ਨੂੰ ਗਰਮ ਕਰ ਸਕਦੇ ਹਾਂ?
नहीं कर सकते, क्योंकि वो तो एटमोसफीयर च लॉस्ट हो गई, वो तो यूजलैस फॉर्म च चली गई। ਆਪਾਂ ਨੂੰ ਦੁਬਾਰਾ ਕੀ ਕਰਨਾ ਪਊ, ਆਪਾਂ ਨੂੰ ਦੁਬਾਰੇ ਗੈਸ ਜਲਾਉਣੀ ਪਊਗੀ, ਗੈਸ ਦੇ ਉੱਤੇ ਪਾਣੀ ਰੱਖਣਾ ਪਊ। ਇਹਦਾ ਮਤਲਬ ਆਪਾਂ ਨੂੰ ਕੀ ਕਰਨਾ ਪਊਗਾ, ਗੈਸ ਯੂਜ਼ ਕਰਨੀ ਪਊਗੀ। ਯੂਜ਼ ਦਾ ਮਤਲਬ ਕੀ ਕਰਨਾ ਪਊ ਆਪਾਂ ਨੂੰ ਜਿਹੜੀ ਨੈਚੁਰਲ ਗੈਸ ਆ ਉਹਨੂੰ ਕੰਜ਼ਿਊਮ ਕਰਨਾ ਪਊਗਾ। ਨੈਚੁਰਲ ਗੈਸ ਇਜ਼ ਅ ਸੋਰਸ ਆਫ એનર્ਜੀ। ਇਸ ਦਾ ਮਤਲਬ ਆਪਾਂ ਨੂੰ ਬਾਰ-ਬਾਰ ਜਦੋਂ ਆਪਾਂ ਨਵੀਂ એનર્ਜੀ ਲੈਣੀ ਆ, ਉਹ ਨਵੀਂ ਬਾਰ-ਬਾਰ ਆਪਾਂ ਨੂੰ ਗੈਸ ਚਲਾਉਣੀ ਪਊਗੀ। ਇਸ ਦਾ ਮਤਲਬ ਕੀ ਬਣਦਾ, ਇਹਦਾ ਮਤਲਬ ਹੈ ਬੇਟਾ ਵੀ ਜਿਹੜੀ એનર્ਜੀ ਆ ਉਹ ਪਹਿਲਾਂ ਯੂਜ਼ਫੁਲ ਫਾਰਮ 'ਚ ਸੀ, ਫਿਰ ਉਹ ਇੱਕ ਕੰਮ ਕਰਕੇ ਯੂਜ਼ਲੈਸ ਫਾਰਮ ਦੇ ਵਿੱਚ ਕਨਵਰਟ ਹੋ ਗਈ। In any example that we consider, we will see that, ਇੱਥੋਂ ਟਿਕ ਕਰਨਾ ਸ਼ੁਰੂ ਕਰੋ ਬੇਟਾ। we will see that ਇੱਥੇ ਨੀਚੇ ਆਓ ਥੋੜਾ ਜਿਹਾ, ਠੀਕ ਹੈ, ਇੱਥੇ we will see that energy in the usable form is dissipated to the surroundings in less usable form। ਇੱਥੇ ਤੱਕ ਟਿਕ ਕਰੋ। ਇਹ ਬਹੁਤ ਇੰਪੋਰਟੈਂਟ ਕੁਐਸਚਨ ਦਾ ਆਨਸਰ ਆ, ਇਹ ਉਸ ਇੰਪੋਰਟੈਂਟ ਕੁਐਸਚਨ ਦਾ ਆਨਸਰ ਆ। we should be able to perform endless activity without thinking about energy resources। ਤੇ ਇਹ ਕੁਐਸਚਨ ਹੈ, we hear so much about energy crisis, what are energy crisis, why they are so important, and if there is a definition of energy can neither be created nor be destroyed, then why we have to worry about energy resources। ठीक है, तो ਆਪਾਂ ਨੂੰ ਕਿਉਂ ਫਿਕਰ ਕਰਨੀ ਚਾਹੀਦੀ ਹੈ energy resources ਦੀ, ਇਸ ਲਈ ਫਿਕਰ ਕਰਨੀ ਚਾਹੀਦੀ ਆ, because we will see that in the usable form we will see that energy in the usable form is dissipated to surrounding in useless form। hence any source of energy we use to do work is consumed and cannot be used again। ਇਹ ਉਸ ਕੁਐਸਚਨ ਦਾ ਆਨਸਰ ਆ ਗਿਆ ਬੇਟਾ। ਕਿਹੜਾ ਕੁਐਸਚਨ ਵੀ ਨਾਲ ਹੀ ਲਿਖ ਲਓ ਪੁੱਤਰ ਜੀ। ਇਹਦਾ ਕੁਐਸਚਨਸ ਹੈ ਵੀ why we have to consider the energy crisis, or why energy resources or conservation of energy resources are so important, even though we know energy can neither be created nor be destroyed। ठीक है, ਤਾਂ ਕਹਿੰਦਾ ਇਹ ਕਿਉਂ ਇੰਪੋਰਟੈਂਟ ਆ, ਉਹਦਾ ਆਨਸਰ ਇੱਥੇ ਤੱਕ ਆ ਗਿਆ। ਠੀਕ ਹੈ, ਨਾਓ ਇਹ ਤਾਂ ਆਪਾਂ ਉਹ ਕੁਐਸਚਨ ਅਟੈਂਪਟ ਕੀਤਾ ਜਿੱਥੇ ਆਪਾਂ ਨੂੰ એનર્ਜੀ ਦੀ ਇੰਪੋਰਟੈਂਸ ਪਤਾ ਲੱਗੀ ਆ। ਹੁਣ ਆਪਾਂ એનર્ਜੀ ਰਿਸੋਰਸਿਸ ਦੇ ਨਾ ਗੁਣ ਦੇਖਦੇ ਹਾਂ। ठीक है बेटा, गुण मतलब करैक्टरिस्टिक्स ऑफ गुड एनर्जी रिसोर्सिस। इत्थे वट इज़ अ गुड सोर्स ऑफ एनर्जी, कहता एक चंगा सोर्स ऑफ एनर्जी किहड़ा हो सकता है। ठीक है, तो थोनू की लगता इहदा क्वेश्चन बन के आ जाता हुंदा, वट आर द करैक्टरिस्टिक्स ऑफ गुड सोर्स ऑफ एनर्जी, और वट इज़ अ गुड सोर्स ऑफ एनर्जी, राइट इट्स प्रॉपर्टीज़। इस तरह के क्वेश्चन इत्थों बन के आउंदे ने। हुण आपां एक आम गल करिए, जां मैं थोड़ी लैंगुएज दे विच एक गल सोचां, ਤਾਂ ਇੱਕ ਚੰਗਾ ਸੋਰਸ ਆਫ એનર્ਜੀ ਕੀ ਹੋਊਗਾ ਬੇਟਾ ਇੱਕ ਚੰਗਾ ਸੋਰਸ ਆਫ એનર્ਜੀ ਹੋਊਗਾ ਅੱਜ ਕੱਲ੍ਹ ਜੇ ਆਪਾਂ ਦੇਖੀਏ ਤਾਂ ਸਭ ਤੋਂ ਪਹਿਲਾਂ ਤਾਂ ਉਹ ਪੋਲਿਊਸ਼ਨ ਘੱਟ ਕਰਦਾ ਹੋਵੇ, ਨੰਬਰ 1 ਹੈ ਨਾ, ਉਹ ਪੋਲਿਊਸ਼ਨ ਨਾ ਕਰੇ ਤਾਂ ਬਹੁਤ ਚੰਗਾ ਗਾ। ਨੰਬਰ 2 ਕੀ ਆ ਬੇਟਾ, ਨੰਬਰ 2 ਹੈ ਵੀ ਜਿਹੜਾ ਆਪਣਾ ਰਿਸੋਰਸ ਆਫ એનર્ਜੀ ਆ ਉਹ ਚੀਪ ਹੋਣਾ ਚਾਹੀਦਾ, ਸਸਤਾ ਹੋਣਾ ਚਾਹੀਦਾ, ਜ਼ਿਆਦਾ ਮਹਿੰਗਾ ਨਹੀਂ ਹੋਣਾ ਚਾਹੀਦਾ। ਠੀਕ ਹੈ, ਨੰਬਰ 3 ਕੀ ਆ ਬੇਟਾ, ਨੰਬਰ 3 ਹੈ ਵੀ ਉਹ ਹਰੇਕ ਜਗ੍ਹਾ ਈਜ਼ੀਲੀ ਅਸੈਸੀਬਲ ਹੋਣਾ ਚਾਹੀਦਾ ਹੈਗਾ। ਠੀਕ ਹੈ, ਐ ਨਹੀਂ ਵੀ ਆਪਣੇ ਕੋਲ ਵੀ ਉਹ ਅਸੈਸੀਬਲ ਹੀ ਨਹੀਂ ਹੈਗਾ। ਮੈਂ ਕਹਿੰਦਾ ਨਿਊਕਲੀਅਰ ਪਾਵਰ ਪਲਾਂਟ ਇਜ਼ ਅ ਗੁੱਡ ਸੋਰਸ ਆਫ એનર્ਜੀ, ਪਰ ਕੀ ਤੁਸੀਂ ਨਿਊਕਲੀਅਰ ਪਾਵਰ ਪਲਾਂਟ ਹਰੇਕ ਜਗ੍ਹਾ ਲਾ ਸਕਦੇ ਹੋ? ਨਹੀਂ ਲਗਾ ਸਕਦੇ ਬੇਟਾ। ਠੀਕ ਹੈ, ਉਸ ਤੋਂ ਬਾਅਦ ਕੀ ਹੋਣਾ ਚਾਹੀਦਾ, ਈਜ਼ੀ ਟੂ ਟਰਾਂਸਪੋਰਟ ਐਂਡ ਯੂਜ਼, ਟਰਾਂਸਪੋਰਟ ਕਰਨ ਲਈ ਵੀ ਸੌਖਾ ਹੋਣਾ ਚਾਹੀਦਾ, ਯੂਜ਼ ਲਈ ਵੀ ਸੌਖਾ ਹੋਣਾ ਚਾਹੀਦਾ, ਐਂਡ ਆਲਸੋ ਈਜ਼ੀ ਟੂ ਸਟੋਰ ਕਰਨ ਲਈ ਵੀ ਸੌਖਾ ਹੋਣਾ ਚਾਹੀਦਾ। ਹੁਣ ਮੈਂ ਕਹਦਾ ਵੀ ਵੁੱਡ ਇਜ਼ ਅ ਵੈਰੀ ਗੁੱਡ ਸੋਰਸ ਆਫ એનર્ਜੀ, ਕੀ ਮੈਂ ਵੁੱਡ ਨੂੰ ਗੁੱਡ ਸੋਰਸ ਆਫ એનર્ਜੀ ਕਹਿ ਸਕਦਾ ਬੇਟਾ? ਨਹੀਂ ਕਹਿ ਸਕਦਾ। ਉਹਦੇ ਐਗਜ਼ਾਮਪਲ ਕੀ ਨੇ, ਉਹਦਾ ਰੀਜ਼ਨ ਇਹ ਆ, ਉਹਦਾ ਰੀਜ਼ਨ ਆ ਪਹਿਲਾਂ ਤਾਂ ਜਦੋਂ ਆਪਾਂ ਵੁੱਡ ਜਲਾਉਂਦੇ ਆ ਉਦੋਂ ਬਹੁਤ ਜ਼ਿਆਦਾ ਪੋਲਿਊਸ਼ਨ ਕ੍ਰੀਏਟ ਹੁੰਦਾ। ਠੀਕ ਹੈ, ਦੂਜਾ ਕੀ ਆ ਬੇਟਾ, ਉਹਦੇ ਵਿੱਚ ਵੁੱਡ ਚਾਹੇ ਹਰੇਕ ਜਗ੍ਹਾ ਪੋਸੀਬਲ ਹੈ ਅਸੈਸੀਬਲ, ਬਟ ਫਿਰ ਵੀ ਇਹਨੂੰ ਸਟੋਰ ਕਰਨਾ ਅਤੇ ਇਹਨੂੰ ਟਰਾਂਸਪੋਰਟ ਕਰਨਾ ਬਹੁਤ ਔਖਾ। ਠੀਕ ਹੈ, ਤੀਜੀ ਚੀਜ਼ ਕੀ ਆ ਬੇਟਾ, ਇਹ ਰੈਜ਼ੀਡਿਊ ਛੱਡਦਾ ਪਿੱਛੇ ਆਪਦੇ, ਇਹ ਕੀ ਛੱਡਦਾ, ਸੁਆਹ ਛੱਡਦਾ, ਸੁਆਹ ਨੂੰ ਟਿਕਾਣੇ ਲਾਉਣਾ ਬਹੁਤ ਔਖਾ ਗਾ। ਠੀਕ ਹੈ, ਤਾਂ ਇਹ ਰੈਜ਼ੀਡਿਊ ਛੱਡਦਾ, ਅਤੇ ਇੱਕ ਚੰਗਾ ਸੋਰਸ ਆਫ એનર્ਜੀ ਲਈ ਰੈਜ਼ੀਡਿਊ ਨਹੀਂ ਛੱਡਣਾ ਚਾਹੀਦਾ ਉਹਨੂੰ ਪਿੱਛੇ। ਠੀਕ ਹੈ, ਉਹਦੇ ਪਿੱਛੇ ਕੋਈ ਅਨਯੂਜ਼ ਅਤੇ ਯੂਜ਼ਲੈਸ ਪ੍ਰੋਡਕਟ ਨਹੀਂ ਬਚਣਾ ਚਾਹੀਦਾ। ਠੀਕ ਹੈ ਬੇਟਾ, ਤੀਜੀ ਚੀਜ਼ ਕੀ ਆ, ਸੱਚ ਨੈਕਸਟ ਥਿੰਗ ਇਜ਼ ਲਾਈਕ ਇਹਦੇ 'ਚ ਜਿਹੜਾ એનર્ਜੀ ਹੈ ਕਿ ਇੱਕ ਪਾਸੇ ਮੈਂ ਪੈਟਰੋਲ ਜਲਾ ਰਿਹਾ, ਇੱਕ ਪਾਸੇ ਮੈਂ ਵੁੱਡ ਜਲਾ ਰਿਹਾ,
ਕਿਹਦੇ 'ਚ ਜ਼ਿਆਦਾ ਐਨਰਜੀ ਪ੍ਰੋਡਿਊਸ ਹੋਊਗੀ? ਓਬਵੀਅਸਲੀ ਪੈਟਰੋਲ ਦੇ ਵਿੱਚ ਘੱਟ ਅਮਾਊਂਟ 'ਚ ਜ਼ਿਆਦਾ ਐਨਰਜੀ ਪ੍ਰੋਡਿਊਸ ਹੋਊ। ਇਹਨੂੰ ਕਹਿੰਦੇ ਨੇ ਕਲੋਰੀਫਿਕ ਵੈਲਿਊ, ਦਿਸ ਇਜ਼ ਕਾਲਡ ਕਲੋਰੀਫਿਕ ਵੈਲਿਊ। ਤਾਂ ਕਲੋਰੀਫਿਕ ਵੈਲਿਊ ਵੀ ਹਾਈ ਹੋਣੀ ਚਾਹੀਦੀ ਹੈ ਇੱਕ ਗੁੱਡ ਸੋਰਸ ਆਫ ਐਨਰਜੀ ਦੀ, ਠੀਕ ਹੈ। ਬਟ ਵੁੱਡ ਦੀ ਤਾਂ ਇੰਨੀ ਜ਼ਿਆਦਾ ਕਲੋਰੀਫਿਕ ਵੈਲਿਊ ਹੈ ਨਹੀਂ ਗੀ, ਆਪਾਂ ਨੂੰ ਕਾਫੀ ਜ਼ਿਆਦਾ ਵੁੱਡ ਜਲਾਉਣੀ ਪੈਂਦੀ ਆ ਇੱਕ ਹੀਟ ਪ੍ਰੋਡਿਊਸ ਕਰਨ ਵਾਸਤੇ, ਠੀਕ ਹੈ। ਤਾਂ ਇਸ ਤਰ੍ਹਾਂ ਨਾਲ ਇਹ ਕੁਐਸਚਨ ਕੀ ਬਣਦੇ ਨੇ ਇਸ ਟੌਪਿਕ 'ਚੋਂ, ਵਟ ਇਜ਼ ਅ ਗੁੱਡ ਸੋਰਸ ਆਫ ਐਨਰਜੀ। ਤਾਂ ਉਹ ਸਭ ਤੋਂ ਪਹਿਲਾਂ ਪੁੱਛਣਗੇ ਵਟ ਇਜ਼ ਅ ਸੋਰਸ ਆਫ ਐਨਰਜੀ, ਵਟ ਆਰ ਦ ਪ੍ਰੋਪਰਟੀਜ਼ ਆਫ ਅ ਗੁੱਡ ਸੋਰਸ ਆਫ ਐਨਰਜੀ। ਸੈਕਿੰਡ ਥਿੰਗ ਉਹ ਪੁੱਛਣਗੇ ਇਜ਼ ਕੋਲ ਅ ਗੁੱਡ ਸੋਰਸ ਆਫ ਐਨਰਜੀ, ਕੁਐਸਚਨ ਨੰਬਰ 1 ਪੁੱਛ ਸਕਦੇ ਨੇ। ਇਜ਼ ਪੈਟਰੋਲੀਅਮ ਅ ਗੁੱਡ ਸੋਰਸ ਆਫ ਐਨਰਜੀ, ਇਜ਼ ਵੁੱਡ ਅ ਗੁੱਡ ਸੋਰਸ ਆਫ ਐਨਰਜੀ, ਠੀਕ ਹੈ। ਤਾਂ ਇਹ ਚੀਜ਼ਾਂ ਪੁੱਛਣਗੇ, ਤਾਂ ਤੁਹਾਨੂੰ ਕੰਪੈਰੀਜ਼ਨ ਕਰਨ ਨੂੰ ਕਹਿਣਗੇ। ਹੁਣ ਜੇ ਮੈਂ ਤੁਹਾਡੇ ਤੋਂ ਪੁੱਛਾਂ ਵੀ ਬੇਟਾ ਨੈਚੁਰਲ ਗੈਸ, ਕੋਲ, ਪੈਟਰੋਲੀਅਮ ਤੇ ਵੁੱਡ, ਇਹਦੇ ਵਿੱਚੋਂ ਸਭ ਤੋਂ ਚੰਗਾ ਸੋਰਸ ਆਫ ਐਨਰਜੀ ਕੀ ਆ? ਤਾਂ ਪੁੱਤਰ ਜੀ ਇਹਦੇ ਵਿੱਚ ਸਭ ਤੋਂ ਚੰਗਾ ਸੋਰਸ ਆਫ ਐਨਰਜੀ ਨੈਚੁਰਲ ਗੈਸ ਆ। ਇਹਦੇ ਸਾਰੇ ਰੀਜ਼ਨ ਨੇ। ਉਹਦਾ ਰੀਜ਼ਨ ਕੀ ਆ? ਇਹਦਾ ਰੀਜ਼ਨ ਆ ਸਭ ਤੋਂ ਪਹਿਲਾਂ ਉਹਦੀ ਕਲੋਰੀਫਿਕ ਵੈਲਿਊ ਬਹੁਤ ਹਾਈ ਹੁੰਦੀ ਆ। ਦੂਜਾ ਬੇਟਾ ਉਹ ਈਜ਼ੀ ਟੂ ਸਟੋਰ ਐਂਡ ਟਰਾਂਸਪੋਰਟ ਆ। ਤੀਜਾ ਉਹ ਈਜ਼ੀਲੀ ਅਸੈਸੀਬਲ ਹੈਗਾ। ਚੌਥਾ ਦੇਰ ਇਜ਼ ਨੋ ਰੈਜ਼ੀਡਿਊ ਬਿਹਾਈਂਡ ਇਟ, ਠੀਕ ਹੈ। ਪੰਜਵਾਂ ਕੀ ਆ? ਉਹ ਸਸਤਾ ਵੀ ਹੈ, ਇਕਨੋਮਿਕ ਵੀ ਆ, ਚੀਪ ਵੀ ਆ, ਠੀਕ ਹੈ। ਸਿਰਫ ਇੱਕ ਪ੍ਰੋਪਰਟੀ ਦਾ ਹੋਣਾ ਆਪਾਂ ਨੂੰ ਗੁੱਡ ਸੋਰਸ ਆਫ ਐਨਰਜੀ ਨਹੀਂ ਬਣਾ ਦਿੰਦਾ ਕਿਸੇ ਵੀ ਸੋਰਸ ਆਫ ਐਨਰਜੀ ਨੂੰ। ਫੋਰ ਐਗਜ਼ਾਮਪਲ ਲੱਕੜ ਨੂੰ, ਸਿਰਫ ਉਹ ਚੀਪ ਆ ਇਹਦਾ ਮਤਲਬ ਇਹ ਨਹੀਂ ਵੀ ਉਹ ਗੁੱਡ ਸੋਰਸ ਆਫ ਐਨਰਜੀ ਆ। ਆਪਾਂ ਬਾਕੀ ਚੀਜ਼ਾਂ ਨੂੰ ਵੀ ਕੰਸੀਡਰ ਕਰਨਾ ਹੈਗਾ, ਠੀਕ ਹੈ ਬੇਟਾ। ਤਾਂ ਆਪਾਂ ਇਹਨੂੰ ਰੀਡ ਕਰਦੇ ਹਾਂ, ਇਹ ਸਾਰੇ ਸਟੈਂਜੇ ਦੇ ਵਿੱਚ ਟਿਲ ਹੇਅਰ ਕੁਐਸਚਨਸ ਤੱਕ ਇਹਨੇ ਇਹੀ ਚੀਜ਼ ਐਕਸਪਲੇਨ ਕੀਤੀ ਹੈ ਬੇਟਾ, ਠੀਕ ਹੈ ਜੀ। ਚਲੋ ਮੈਂ ਸ਼ੁਰੂ ਕਰਦਾ। ਵਟ ਇਜ਼ ਦ ਗੁੱਡ ਸੋਰਸ ਆਫ ਐਨਰਜੀ? What can then be considered a good source of energy? We in our daily lives use energy from various sources for doing work. We use diesel to run our trains. We use electricity to light our street lamps, or we use energy in our muscles to cycle to school. ਵੀ ਆਪਾਂ ਸਾਈਕਲ ਵੀ ਮਸਲ ਨੂੰ ਯੂਜ਼ ਕਰਦੇ ਹਾਂ ਸਾਈਕਲ ਕਰਕੇ ਸਕੂਲ ਜਾਣ ਵਾਸਤੇ, ਠੀਕ ਹੈ। ਤਾਂ ਉਹ ਕੋਈ ਐਕਟੀਵਿਟੀ ਦੇ ਰਿਹਾ ਆਪਾਂ ਨੂੰ, ਐਕਟੀਵਿਟੀ ਦੇ ਵਿੱਚ ਹੀ ਉਹ ਚੀਜ਼ਾਂ ਐਕਸਪਲੇਨ ਕਰਨ ਦਾ ਅਸਲ 'ਚ ਜਿਹੜੀ NCERT ਐਕਟੀਵਿਟੀਜ਼ ਨਾਲ ਚੀਜ਼ਾਂ ਐਕਸਪਲੇਨ ਕਰਨਾ ਜ਼ਿਆਦਾ ਚੰਗਾ ਸਮਝਦੀ ਹੈ। ਤਾਂ ਆਪਾਂ ਦੇਖ ਲੈਂਦੇ ਹਾਂ, ਟਰਾਈ ਕਰਦੇ ਹਾਂ। ਲਿਸਟ 4 forms of energy that you use from morning when you wake up till you reach the school। ਹਾਂਜੀ ਬੇਟਾ, ਤਾਂ 4 form of energy ਕੀ ਨੇ? ਸਭ ਤੋਂ ਪਹਿਲਾਂ ਤਾਂ ਮਸਕੂਲਰ ਐਨਰਜੀ ਯੂਜ਼ ਕਰਦੇ ਹਾਂ ਆਪਾਂ, ਠੀਕ ਆ। ਸਵੇਰੇ ਉੱਠ ਕੇ ਬਰੱਸ਼ ਕਰਨ ਵਾਸਤੇ ਉਹ ਮਸਕੂਲਰ ਐਨਰਜੀ ਆ ਗਈ। ਉਦੋਂ ਬਾਅਦ ਆਪਾਂ ਕੀ ਕਰਦੇ ਹਾਂ ਬੇਟਾ? ਉਦੋਂ ਬਾਅਦ ਆਪਾਂ ਗੀਜ਼ਰ ਚਲਾਉਂਦੇ ਹਾਂ, ਇਲੈਕਟ੍ਰਿਕ ਐਨਰਜੀ ਯੂਜ਼ ਕਰਦੇ ਹਾਂ, ਠੀਕ ਆ, ਟੂ ਹੀਟ ਐਨਰਜੀ। ਇਲੈਕਟ੍ਰਿਕ ਐਨਰਜੀ ਕਨਵਰਟਡ ਇਨਟੂ ਹੀਟ ਐਨਰਜੀ। ਦੈਨ ਆਪਾਂ ਗੱਲ ਕਰਦੇ ਹਾਂ ਪ੍ਰੈਸ ਕਰਦੇ ਹਾਂ, ਆਪਾਂ ਆਇਰਨ ਕਰਦੇ ਹਾਂ ਆਪਦੇ ਕੱਪੜਿਆਂ ਨੂੰ, ਉਹਦੇ ਵਿੱਚ ਵੀ ਇਲੈਕਟ੍ਰਿਕ ਐਨਰਜੀ ਟੂ ਹੀਟ ਐਨਰਜੀ, ਠੀਕ ਹੈ। ਉਦੋਂ ਬਾਅਦ ਆਪਾਂ ਕੀ ਕਰਦੇ ਹਾਂ? ਉਦੋਂ ਬਾਅਦ ਆਪਾਂ ਸਕੂਲ ਆਉਂਦੇ ਹਾਂ, ਬੱਸ ਚੜ੍ਹਦੇ ਹਾਂ ਬੇਟਾ। ਬੱਸ ਦੇ ਵਿੱਚ ਕੀ ਆ? ਪੈਟਰੋਲੀਅਮ ਦੀ ਜਿਹੜੀ ਐਨਰਜੀ ਆ ਉਹ ਮਕੈਨੀਕਲ ਐਨਰਜੀ 'ਚ ਕਨਵਰਟ ਹੋ ਰਹੀ ਆ, ਕੈਮੀਕਲ ਐਨਰਜੀ ਕਨਵਰਟਡ ਇਨਟੂ ਹੀਟ ਐਨਰਜੀ। ਤਾਂ ਇਸ ਤਰ੍ਹਾਂ ਨਾਲ ਆਪਾਂ ਕਾਫੀ ਐਨਰਜੀਜ਼ ਆਪਾਂ ਆਲੇ ਦੁਆਲਿਓਂ ਸਾਰੇ ਕਿਤੋਂ ਐਨਰਜੀ ਕੀ ਕਰ ਰਹੇ ਹਾਂ? ਯੂਜ਼ ਕਰਨ ਦੇ ਵਿੱਚ ਘਿਰੇ ਹੋਏ ਹਾਂ। ਆਪਾਂ ਐਸੇ ਗੈਜਟਸ ਨਾਲ ਘਿਰੇ ਹੋਏ ਹਾਂ ਜਿਹੜੇ ਐਨਰਜੀ ਯੂਜ਼ ਕਰਦੇ ਨੇ। ਫਰੋਮ ਵੇਅਰ ਡੂ ਵੀ ਗੈਟ ਦੀਜ਼ ਡਿਫਰੈਂਟ ਫਾਰਮ ਆਫ ਐਨਰਜੀ? ਕਿੱਥੋਂ ਪ੍ਰਾਪਤ ਕਰਦੇ ਹਾਂ ਬੇਟਾ ਇਹ ਡਿਫਰੈਂਟ ਫਾਰਮਸ ਆਫ ਐਨਰਜੀ? ਆਪਾਂ ਨੂੰ ਪਤਾ ਪੈਟਰੋਲੀਅਮ ਕਿੱਥੋਂ ਪ੍ਰਾਪਤ ਹੁੰਦਾ? ਉਹ ਧਰਤੀ 'ਚੋਂ ਪ੍ਰਾਪਤ ਹੁੰਦਾ, ਕਰੂਡ ਆਇਲ 'ਚੋਂ ਪ੍ਰਾਪਤ ਹੁੰਦਾ, ਠੀਕ ਹੈ। ਇਲੈਕਟ੍ਰਿਕ ਐਨਰਜੀ ਆਪਾਂ ਇਲੈਕਟ੍ਰੀਸਿਟੀ ਗ੍ਰਿਡ ਦੇ ਵਿੱਚੋਂ ਪ੍ਰਾਪਤ ਕਰਦੇ ਹਾਂ। ਉਹਦੇ ਪਿੱਛੇ ਕੀ ਪ੍ਰੋਸੀਜਰ ਆ ਉਹ ਆਪਾਂ ਫਿਰ ਡਿਸਕਸ ਕਰਾਂਗੇ। ਥਰਮਲ ਪਾਵਰ ਪਲਾਂਟ ਕੀ ਹੁੰਦੇ ਨੇ, ਐਂਡ ਯੂਅਰ ਇਲੈਕਟ੍ਰਿਕ ਦੂਸਰੇ ਹਾਈਡਲ ਪਾਵਰ ਪਲਾਂਟ ਕੀ ਹੁੰਦੇ ਨੇ, ਇਹਨਾਂ ਬਾਰੇ ਆਪਾਂ ਫਿਰ ਗੱਲ ਕਰਦੇ ਹਾਂ। Can we call these sources of energy? Can we call these sources of energy? Why or why not? ਕਹਿੰਦਾ ਕੀ ਆਪਾਂ ਇਹਨਾਂ ਨੂੰ ਸੋਰਸ ਆਫ ਐਨਰਜੀ ਕਹਿ ਸਕਦੇ ਹਾਂ, ਕਿਉਂ ਤੇ ਕਿਉਂ ਨਹੀਂ? ਬੇਟਾ ਇਲੈਕਟ੍ਰਿਕ ਆਇਰਨ ਨੂੰ ਆਪਾਂ ਸੋਰਸ ਆਫ ਐਨਰਜੀ ਕਹਿ ਸਕਦੇ ਹਾਂ? ਨਹੀਂ ਕਹਿ ਸਕਦੇ। ਇਲੈਕਟ੍ਰਿਕ ਆਇਰਨ ਇੱਕ ਗੈਜਟ ਆ ਜਿਹੜਾ ਇਲੈਕਟ੍ਰੀਸਿਟੀ ਨੂੰ ਹੀਟ 'ਚ ਕਨਵਰਟ ਕਰਦਾ। ਇਲੈਕਟ੍ਰੀਸਿਟੀ ਇੱਕ ਫਾਰਮ ਆਫ ਐਨਰਜੀ ਆ, ਪਰ ਇਹਦਾ ਸੋਰਸ ਕੀ ਆ? ਕਿੱਥੋਂ ਪੈਦਾ ਹੁੰਦੀ ਆ ਇਹ? ਸੋਰਸ ਆਫ ਐਨਰਜੀ ਉਹ ਚੀਜ਼ ਆ, ਠੀਕ ਹੈ। ਦੇਖੋ ਇਲੈਕਟ੍ਰੀਸਿਟੀ ਇਜ਼ ਅ ਫਾਰਮ ਆਫ ਐਨਰਜੀ, ਠੀਕ ਹੈ। Electric iron is a gadget which convert electricity into heat energy, but where is the source of energy? Source of energy ਕੀ ਹੈ? Source of energy ਤੁਸੀਂ ਕਹੋਗੇ ਸਰ ਬਿਜਲੀ ਬੋਰਡ ਦਾ ਗ੍ਰਿਡ। ਬੇਟਾ ਬਿਜਲੀ ਬੋਰਡ ਦਾ ਗ੍ਰਿਡ ਤਾਂ ਕਿਤੋਂ ਐਨਰਜੀ ਲੈਂਦਾ, ਉਹ ਤਾਂ ਉੱਥੇ ਸਟੋਰ ਰਹਿੰਦੀ ਆ, ਫਿਰ ਉਹ ਅੱਗੇ ਟਰਾਂਸਮਿਟ ਕਰਦੇ ਨੇ, ਉਹ ਤਾਂ ਇੱਕ ਟਰਾਂਸਮਿਟਰ ਦਾ ਕੰਮ ਕਰਦਾ। ਤਾਂ ਰੀਅਲ ਜਿਹੜਾ ਸੋਰਸ ਆਫ ਐਨਰਜੀ ਆ ਉਹ ਕੀ ਹੈਗਾ? ਉਹ ਹਾਈਡਲ ਪਾਵਰ ਪਲਾਂਟ ਜਾਂ ਥਰਮਲ ਪਾਵਰ ਪਲਾਂਟ ਨੇ। ਹਾਈਡਲ ਪਾਵਰ ਪਲਾਂਟ ਦੇ ਵਿੱਚ ਆਪਾਂ ਪਾਣੀ ਨੂੰ ਯੂਜ਼ ਕਰਦੇ ਹਾਂ ਇਲੈਕਟ੍ਰੀਸਿਟੀ ਪ੍ਰੋਡਿਊਸ ਕਰਨ ਵਾਸਤੇ। ਕੀ ਕਰਦੇ ਹਾਂ, ਕਿਵੇਂ ਕਰਦੇ ਹਾਂ, ਉਹ ਆਪਾਂ ਅੱਗੇ ਦੇਖਾਂਗੇ।
ਤੇ ਥਰਮਲ ਪਾਵਰ ਪਲਾਂਟ ਦੇ ਵਿੱਚ ਆਪਾਂ ਕੋਲੇ ਨੂੰ ਯੂਜ਼ ਕਰਦੇ ਹਾਂ ਇਲੈਕਟ੍ਰੀਸਿਟੀ ਪ੍ਰੋਡਿਊਸ ਕਰਨ ਵਾਸਤੇ। ਕਿਵੇਂ ਕਰਦੇ ਹਾਂ, ਕੀ ਕਰਦੇ ਹਾਂ, ਉਹ ਆਪਾਂ ਅੱਗੇ ਦੇਖਾਂਗੇ। ਇਹਦਾ ਮਤਲਬ ਸੋਰਸਸ ਆਫ ਐਨਰਜੀ ਆਰ ਦੋਜ਼ ਨੋਟ ਦ ਗੈਜਟਸ ਆਫ ਐਨਰਜੀ। ਜਿਹੜੇ ਐਨਰਜੀ ਨਾਲ ਚੱਲਦੇ ਨੇ ਉਹ ਗੈਜਟ ਸੋਰਸਿਸ ਨਹੀਂ ਹੈਗੇ, ਠੀਕ ਹੈ, ਉਹ ਗੈਜਟਸ ਨੇ ਜਸਟ। ਕਹਿੰਦਾ ਦ ਮਸਕੂਲਰ ਐਨਰਜੀ for carrying out physical work, electrical energy for running various appliances, chemical energy for cooking food or running vehicles of all come from some source. We need to know how do we select the source needed to obtain energy in its usable form। ਕਹਿੰਦਾ ਆਪਾਂ ਨੇ ਹੁਣ ਇਹ ਦੇਖਣਾ ਵੀ ਆਪਾਂ ਕਿਹੜਾ ਸੋਰਸ ਯੂਜ਼ ਕਰਨਾ ਗਾ, ਠੀਕ ਹੈ। ਐਨਰਜੀਆਂ ਤਾਂ ਆਪਾਂ ਨੂੰ ਪਤਾ ਲੱਗ ਗਈਆਂ, ਸੋਰਸ ਕਿਹੜਾ ਚਾਹੀਦਾ ਆਪਾਂ ਨੂੰ। ਕਹਿੰਦਾ ਕੰਸੀਡਰ ਦ ਵੇਰੀਅਸ ਆਪਸ਼ਨ ਵੀ ਹੈਵ ਵੈਨ ਵੀ ਚੂਜ਼ ਅ ਫਿਊਲ ਫॉर ਕੁਕਿੰਗ ਅਵਰ ਫੂਡ। ਕਹਿੰਦਾ ਆਪਣੇ ਕੋਲ ਕੀ ਕੁਛ ਸੋਰਸਿਸ ਨੇਗੇ ਫਿਊਲ ਦੇ ਜਦੋਂ ਆਪਾਂ ਫੂਡ ਕੁੱਕ ਕਰਦੇ ਹਾਂ। ਆਪਣੇ ਕੋਲ ਇਲੈਕਟ੍ਰਿਕ ਗੈਸ ਹੁੰਦੀ ਆ, ਠੀਕ ਹੈ, CNG ਕੰਪਰੈਸਡ ਨੈਚੁਰਲ ਗੈਸ ਆ ਬੇਟਾ, ਉਹ ਵੀ ਹੈਗੀ ਆ ਆਪਣੇ ਕੋਲ। ਆਪਣੇ ਕੋਲ ਵੁੱਡ ਵੀ ਹੈਗੀ ਆ, ਆਪਣੇ ਕੋਲ ਮਿੱਟੀ ਦਾ ਤੇਲ ਵੀ ਹੈਗਾ, ਕੈਰੋਸੀਨ ਆਇਲ ਫੂਡ ਨੂੰ ਕੁੱਕ ਕਰਨ ਵਾਸਤੇ, ਮਤਲਬ ਚੁੱਲ੍ਹਾ ਜਲਾਉਣ ਵਾਸਤੇ ਕੀ ਕੁਛ ਆ ਆਪਣੇ ਕੋਲ। ਆਪਣੇ ਕੋਲ ਪਾਥੀਆਂ ਵੀ ਨੇ ਨੋਰਮਲ ਲੈਂਗੁਏਜ ਦੇ ਵਿੱਚ, ਠੀਕ ਹੈ। ਆਪਣੇ ਕੋਲ ਘਾਹ ਫੂਸ ਵੀ ਆ, ਕਾਫੀ ਕੁਛ ਆ ਕਿ ਆਪਾਂ ਸਾਰੀਆਂ ਚੀਜ਼ਾਂ ਯੂਜ਼ ਕਰ ਸਕਦੇ ਹਾਂ। ਕਿੰਨਾ ਕੁ ਆਪਾਂ ਘਾਹ ਫੂਸ ਯੂਜ਼ ਕਰਦੇ ਹਾਂ, ਆਪਾਂ ਕਿੰਨੀਆਂ ਕੁ ਲੱਕੜਾਂ ਯੂਜ਼ ਕਰਦੇ ਹਾਂ ਜਾਂ ਕਿੰਨੀਆਂ ਕੁ ਪਾਥੀਆਂ ਯੂਜ਼ ਕਰਦੇ ਹਾਂ। ਮਿੱਟੀ ਦਾ ਤੇਲ ਵੀ ਬੇਟਾ ਆਪਾਂ ਕਿੰਨਾ ਕੁ ਯੂਜ਼ ਕਰਦੇ ਹਾਂ ਅੱਜ ਕੱਲ੍ਹ, ਨਹੀਂ ਕਰਦੇ। ਕਿਉਂ ਨਹੀਂ ਕਰਦੇ? ਉਹ ਰੀਜ਼ਨ ਆ, ਆਪਾਂ ਜ਼ਿਆਦਾਤਰ ਕੀ ਯੂਜ਼ ਕਰਦੇ ਹਾਂ, LPG ਯੂਜ਼ ਕਰਦੇ ਹਾਂ, ਲਿਕੁਫਾਈਡ ਪੈਟਰੋਲੀਅਮ ਗੈਸ ਜਿਹੜੀ ਤੁਹਾਡੀ ਉਹ 'ਚ ਪਈ ਹੁੰਦੀ ਆ ਗੈਸ 'ਚ, ਸਿਲੰਡਰ 'ਚ, ਉਹੀ ਯੂਜ਼ ਕਰਦੇ ਹਾਂ। ਤਾਂ ਉਹ ਕਿਉਂ ਯੂਜ਼ ਕਰਦੇ ਹਾਂ, ਠੀਕ ਹੈ। ਉਹਦਾ ਰੀਜ਼ਨ ਬਿਕੋਜ਼ ਇਟ ਇਜ਼ ਦਾ ਵੈਰੀ ਗੁੱਡ ਸੋਰਸ ਆਫ ਐਨਰਜੀ, ਕਿਉਂਕਿ ਉਹ ਸਾਰੀਆਂ ਸ਼ਰਤਾਂ ਨੂੰ ਕੀ ਕਰਦਾ, ਪੂਰੀਆਂ ਕਰਦਾ ਗਾ। ਜਦੋਂ ਆਪਾਂ ਉਹ ਸ਼ਰਤਾਂ ਪੜ੍ਹਾਂਗੇ, ਵੈਸੇ ਮੈਂ ਤੁਹਾਨੂੰ ਦੱਸਦੀ ਹਾਂ, ਪਰ ਜਦੋਂ ਆਪਾਂ ਪੜ੍ਹਾਂਗੇ ਤਾਂ ਆਪਾਂ ਦੇਖਿਓ ਜਿਹੜਾ ਆਪਣਾ ਨਾ ਫਿਊਲ ਦਾ ਸਭ ਤੋਂ ਚੰਗਾ ਸੋਰਸ LPG ਆ, ਤਾਂ ਆਪਾਂ ਦੇਖਾਂਗੇ ਕਿਵੇਂ ਆ, ਠੀਕ ਹੈ। ਨੈਕਸਟ, consider the various options we have when we choose to fuel for cooking our food. What are the criteria you would consider when trying to categorize something as good fuel? ਕਹਿੰਦਾ ਕੀ ਕ੍ਰਾਈਟੀਰੀਆ ਰੱਖੋਗੇ ਤੁਸੀਂ ਜੇ ਕਿਸੇ ਨੂੰ ਗੁੱਡ ਫਿਊਲ ਕਹਿਣਾ ਹੋਵੇ, ਉਹ ਮੈਂ ਆਪਾਂ ਡਿਸਕਸ ਕਰ ਚੁੱਕੇ ਹਾਂ। Would you choose the different if you live in the forest? ਜੇ ਬੇਟਾ ਮੈਂ ਫੋਰੈਸਟ ਰਹਿੰਦਾ ਹੋਵਾਂ ਤਾਂ ਮੈਨੂੰ ਸਿਰਫ ਲੱਕੜ ਤੇ ਘਾਹ ਫੂਸ ਹੀ ਮਿਲੂਗਾ, ਠੀਕ ਹੈ। ਉੱਥੇ ਪੈਟਰੋਲੀਅਮ ਕੱਢ ਕੇ ਲੈ ਕੇ ਆਉਣਾ, ਸਾਰਾ ਕੁਛ ਕਰਨਾ, CNG ਉਹ ਹੈ ਨਹੀਂ। ਇਨ ਦਾ ਰਿਮੋਟ ਮਾਊਂਟੇਨ ਵਿਲੇਜ ਔਰ ਸਮਾਲ ਆਈਲੈਂਡ ਤੇ ਰਿਮੋਟ ਮਾਊਂਟੇਨ ਵਿਲੇਜ ਤੇ ਰਹਿੰਦਾ ਹੋਵਾਂ, ਫਿਰ ਵੀ ਮੈਨੂੰ ਲੱਕੜ ਤੇ ਮਿੱਟੀ ਦਾ ਤੇਲ ਮਿਲ ਸਕਦਾ, ਠੀਕ ਹੈ। ਇਨ ਨਿਊ ਦਿੱਲੀ 'ਚ ਮੈਨੂੰ LPG ਪ੍ਰੋਪਰ ਤੌਰ 'ਤੇ ਮਿਲ ਸਕਦੀ ਆ। ਲਿਵਜ਼ ਇਨ 5 ਸੈਂਚੁਰੀਜ਼ ਅਗੋ, ਕਹਿੰਦਾ 500 ਸਾਲ ਪਹਿਲਾਂ ਜਦੋਂ ਕੁਛ ਸਾਇੰਸ ਨੇ ਤਰੱਕੀ ਨਹੀਂ ਕੀਤੀ ਸੀ, ਉਦੋਂ ਕੀ ਸੀ, ਸਿਰਫ ਇੱਕ ਆਪਣੇ ਕੋਲ ਲੱਕੜਾਂ। ਹਾਊ ਆਰ ਦਾ ਫੈਕਟਰਸ ਡਿਫਰੈਂਟ ਫਰੋਮ ਈਚ ਕੇਸਿਸ? ਹਾਊ ਆਰ ਦਾ ਫੈਕਟਰਸ ਡਿਫਰੈਂਟ ਇਨ ਈਚ ਕੇਸ? ਬੇਟਾ ਹਰੇਕ ਕੇਸ ਦੇ ਵਿੱਚ ਫੈਕਟਰ ਡਿਫਰੈਂਟ ਨੇ, ਕਿਉਂਕਿ ਹਰੇਕ ਕੇਸਿਸ ਦੇ ਵਿੱਚ ਮੈਂ ਅਲੱਗ-ਅਲੱਗ ਜਗ੍ਹਾਵਾਂ 'ਤੇ ਰਹਿ ਰਿਹਾ ਅਤੇ ਉੱਥੇ ਸਾਇੰਸ ਦੀ ਤਰੱਕੀ ਨਹੀਂ ਹੋਈ ਕਿਤੇ ਹੋਈ ਆ, ਤਾਂ ਕਾਫੀ ਫੈਕਟਰਾਂ ਦਾ ਡਿਫਰੈਂਸ ਹੈ। ਆਫਟਰ ਗੋਇੰਗ ਥਰੂ ਦਾ ਟੂ ਐਕਟੀਵਿਟੀ ਅਬਵ ਵੀ ਕੈਨ ਸੀ ਦੈਟ ਦਾ particular source of energy or fuel we select for performing some work depends upon many factors. For example, while selecting a fuel we would ask ourselves for the following question। ਕਹਿੰਦਾ ਜਦੋਂ ਆਪਾਂ ਕੋਈ ਫਿਊਲ ਸਿਲੈਕਟ ਕਰਦੇ ਹਾਂ, ਆਪਾਂ ਆਪਦੇ ਆਪ ਨੂੰ ਇਹ ਕੁਐਸਚਨ ਪੁੱਛਦੇ ਹਾਂ। ਕੀ ਪੁੱਛਦੇ ਹਾਂ? ਹਾਊ ਮਚ ਹੀਟ ਡਜ਼ ਇਟ ਰਿਲੀਜ਼ ਔਨ ਬਰਨਿੰਗ। ਸਭ ਤੋਂ ਪਹਿਲਾਂ ਇਹ ਕਿੰਨੀ ਕੁ ਹੀਟ ਪੈਦਾ ਕਰੂਗਾ, ਠੀਕ ਹੈ। ਹੁਣ ਮੈਂ ਘਾਹ ਫੂਸ ਮੈਂ ਬਹੁਤ ਜਲਾਤਾ, ਹੀਟ ਮੇਰੇ ਕੋਲ ਪੈਦਾ ਨਹੀਂ ਹੋਈ, ਕੀ ਮੇਰਾ ਭੋਜਨ ਪੱਕ ਜੂਗਾ? ਨਹੀਂ ਪੱਕੂਗਾ, ਠੀਕ ਹੈ। ਘਾਹ ਫੂਸ ਤੋਂ ਚੰਗਾ ਸੋਰਸ ਆਫ ਐਨਰਜੀ ਕੀ ਆ ਬੇਟਾ? ਘਾਹ ਫੂਸ ਤੋਂ ਚੰਗਾ ਸੋਰਸ ਆਫ ਐਨਰਜੀ ਲੱਕੜ ਹੈ, ਵੁੱਡ ਹੈ। ਵੁੱਡ ਤੋਂ ਚੰਗਾ ਸੋਰਸ ਆਫ ਐਨਰਜੀ ਕੈਰੋਸੀਨ ਆਇਲ ਤੋਂ ਚੰਗਾ ਸੋਰਸ ਆਫ ਐਨਰਜੀ ਪੈਟਰੋਲੀਅਮ ਤੋਂ ਸੋਰਸ ਆਫ ਐਨਰਜੀ ਚੰਗਾ ਕੀ ਆ ਆਪਣੇ ਕੋਲ? LPG ਹੈ, ਠੀਕ ਹੈ। ਡਜ਼ ਇਟ ਪ੍ਰੋਡਿਊਸ ਅ ਲੋਟ ਆਫ ਸਮੋਕ? ਕੀ ਕਹਿੰਦਾ ਉਹ ਜ਼ਿਆਦਾ ਸਮੋਕ ਪੈਦਾ ਕਰੂ? ਦੇਖੋ ਘਾਹ ਫੂਸ ਸਭ ਤੋਂ ਜ਼ਿਆਦਾ ਸਮੋਕ ਪੈਦਾ ਕਰੂਗਾ, ਠੀਕ ਹੈ। ਰੈਜ਼ੀਡਿਊ ਵੀ ਸਭ ਤੋਂ ਜ਼ਿਆਦਾ ਛੱਡੂਗਾ, ਠੀਕ ਹੈ। ਉਦੋਂ ਅੱਗੇ ਆ ਜਾਵਾਂਗੇ, ਹੀਟ ਸਭ ਤੋਂ ਘੱਟ ਪ੍ਰੋਡਿਊਸ ਕਰੂ। ਉਦੋਂ ਉੱਪਰ ਬੇਟਾ ਵੁੱਡ ਕੀ ਆ? ਸਮੋਕ ਪੈਦਾ ਕਰੂਗੀ ਸ਼ੁਰੂ 'ਚ, ਬਾਅਦ 'ਚ ਵੁੱਡ ਦੀ ਸਮੋਕ ਨਹੀਂ ਹੁੰਦੀ, ਪਰ ਉਹ ਹੀਟ ਜ਼ਿਆਦਾ ਪ੍ਰੋਡਿਊਸ ਕਰੂ। ਪਰ ਇਹਦਾ ਇੱਕ ਡਰਾਬੈਕ ਆ ਵੀ ਇਹ ਪਿੱਛੇ ਕੀ ਛੱਡੂਗੀ? ਰੈਜ਼ੀਡਿਊ ਛੱਡੂ। ਨੈਕਸਟ ਆ ਗਿਆ ਕੈਰੋਸੀਨ ਆਇਲ ਸਮੋਕ ਬਹੁਤ ਪ੍ਰੋਡਿਊਸ ਕਰਦਾ, ਕਾਲੀ ਸਮੋਕ ਪ੍ਰੋਡਿਊਸ ਕਰਦਾ ਬੇਟਾ ਕੈਰੋਸੀਨ ਆਇਲ, ਠੀਕ ਹੈ। ਤਾਂ ਬਟ ਨਾ ਇਹ ਰੈਜ਼ੀਡਿਊ ਛੱਡਦਾ, ਅਤੇ ਇਹਦੀ ਜਿਹੜੀ ਕਲੋਰੀਫਿਕ ਵੈਲਿਊ ਆ ਵੁੱਡ ਤੋਂ ਜ਼ਿਆਦਾ ਆ, ਠੀਕ ਹੈ। ਨੈਕਸਟ ਆਪਾਂ ਜਾਵਾਂਗੇ ਕਿਹਦੇ ਉੱਤੇ? ਪੈਟਰੋਲੀਅਮ 'ਤੇ। ਪੈਟਰੋਲੀਅਮ ਕਾਲੀ ਹੀਟ ਨਹੀਂ ਪ੍ਰੋਡਿਊਸ, ਕਾਲਾ ਸਮੋਕ ਨਹੀਂ ਛੱਡਦਾ, ਠੀਕ ਹੈ।
ਤੇ ਉਹਦਾ ਰੈਜ਼ੀਡਿਊ ਵੀ ਨਹੀਂ ਹੈਗਾ, ਠੀਕ ਹੈ, ਤੇ ਹੀਟ ਵੀ ਉਹ ਕੈਰੋਸੀਨ ਤੋਂ ਜ਼ਿਆਦਾ ਪ੍ਰੋਡਿਊਸ ਕਰਦਾ। ਤੇ ਬਟ ਜਿਹੜਾ ਉਹ ਗੈਸਿਸ ਪ੍ਰੋਡਿਊਸ ਕਰਦਾ ਦੇ ਆਰ ਹਾਰਮਫੁਲ ਫॉर এনवायरमेंट ਐਂਡ ਹਿਊਮਨ ਨੇਚਰ, ਠੀਕ ਹੈ, ਐਂਡ ਹਿਊਮਨ। ਤੇ ਜਿਹੜਾ LPG ਆ, LPG ਦੇ ਵਿੱਚ ਜਿਹੜੀ ਚੀਜ਼ ਨਿਕਲਦੀ ਆ ਬਾਹਰੋਂ ਸਿਰਫ ਕਾਰਬਨ ਡਾਈਆਕਸਾਈਡ ਤੇ ਵਾਟਰ ਨਿਕਲਦਾ ਆਫਟਰ ਕੰਬਸ਼ਨ, ਕੋਈ ਰੈਜ਼ੀਡਿਊ ਨਹੀਂ ਛੱਡਦਾ ਬੇਟਾ। ਹੀਟ ਪੈਟਰੋਲ ਤੋਂ ਵੀ ਜ਼ਿਆਦਾ ਪ੍ਰੋਡਿਊਸ ਕਰਦਾ ਹੈਗਾ, ਠੀਕ ਹੈ, ਅਸੈਸੀਬਲ ਹੈ ਹਰੇਕ ਜਗ੍ਹਾ ਤੇ, ਸਸਤਾ ਹੈਗਾ, ਤਾਂ ਸਭ ਤੋਂ ਚੰਗਾ ਕੀ ਹੋ ਗਿਆ, LPG ਹੋ ਗਿਆ। ਤਾਂ ਕਹਿੰਦਾ ਇਜ਼ ਇਟ ਈਜ਼ੀਲੀ ਅਵੇਲੇਬਲ, ਕਹਿੰਦਾ ਇੱਕ ਚੀਜ਼ ਆਪਾਂ ਇਹ ਦੇਖਾਂਗੇ ਵੀ ਜੇ ਉਹ ਈਜ਼ੀਲੀ ਅਵੇਲੇਬਲ ਹੋਇਆ। ਕੈਨ ਯੂ ਥਿੰਕ ਆਫ 3 ਮੋਰ ਰੈਲੇਵੈਂਟ ਕੁਐਸਚਨ ਆਸਕ ਅਬਾਊਟ ਅ ਫਿਊਲ, ਕਹਿੰਦਾ ਕੀ ਤੁਸੀਂ ਹੋਰ ਕੁਐਸਚਨ ਸੋਚ ਸਕਦੇ ਹੋ? ਹਾਂਜੀ ਅਸੀਂ ਸੋਚ ਸਕਦੇ ਹਾਂ ਵੀ ਇੱਕ ਤਾਂ ਉਹ ਘੱਟ ਜਗ੍ਹਾ ਘੇਰੇ, ਸਟੋਰ ਕਰਨਾ ਸੌਖਾ ਹੋਵੇ, ਉਹਨੂੰ ਰੱਖਣਾ ਸੌਖਾ ਹੋਵੇ, ਉਹਨੂੰ ਟਰਾਂਸਪੋਰਟ ਕਰਨਾ ਸੌਖਾ ਹੋਵੇ, ਠੀਕ ਹੈ। ਇੱਕ ਕੀ ਕਰੇ ਉਹ ਆਪਣੇ ਕੋਲ ਰੈਜ਼ੀਡਿਊ ਨਾ ਛੱਡਦਾ ਹੋਵੇ, ਨੇਚਰ ਲਈ ਹਾਰਮਫੁਲ ਨਾ ਹੋਵੇ ਉਹਦਾ ਮੱਚਣਾ, ਠੀਕ ਹੈ। ਤਾਂ ਕਹਿੰਦਾ ਨੈਕਸਟ ਉਹ ਕਹਿੰਦਾ ਗਿਵਨ ਦ ਰੇਂਜ ਆਫ ਫਿਊਲਸ ਵੀ ਹੈਵ ਟੂਡੇ what are the factors which would limit our choices when it comes to a particular task for like cooking our food? Would the fuel selected also depend upon the work to be done? ਹਾਂਜੀ ਇਹ ਵੀ ਹੈਗਾ, ਵਰਕ ਡਨ ਲਈ ਵੀ ਫਿਊਲ ਆਪਾਂ ਨੂੰ ਦੇਖਣਾ ਪੈਂਦਾ। ਜਿਵੇਂ ਰੌਕਟ ਫਿਊਲ ਹਾਈਡਰੋਜਨ ਗੈਸ ਹੁੰਦੀ ਆ, ਰੌਕਟ ਫਿਊਲ ਕੀ ਹੁੰਦੀ ਆ, ਹਾਈਡਰੋਜਨ ਗੈਸ ਹੁੰਦੀ ਆ, ਉਹਦੇ ਵਿੱਚ ਆਪਾਂ ਪੈਟਰੋਲ ਯੂਜ਼ ਹੀ ਨਹੀਂ ਕਰਦੇ, ਆਪਾਂ ਹਾਈਡਰੋਜਨ ਗੈਸ ਨੂੰ ਅੱਗ ਲਾਉਂਦੇ ਆ। ਤਾਂ ਇਹ ਵੀ ਡਿਪੈਂਡ ਕਰਦਾ, ਠੀਕ ਹੈ, ਵੀ ਆਪਾਂ ਕਿਹੜਾ ਕੰਮ ਕਰਨਾ। ਫੋਰ ਐਗਜ਼ਾਮਪਲ ਵੁੱਡ ਵੀ ਚੂਜ਼ ਵਨ ਫਿਊਲ ਫॉर ਕੁਕਿੰਗ ਐਂਡ ਅਨਦਰ ਫॉर ਈਟਿੰਗ ਹੀਟਿੰਗ ਦਾ ਰੂਮ ਇਨ ਦਾ ਵਿੰਟਰ? ਹਾਂਜੀ ਆਪਾਂ ਇੱਕ ਫਿਊਲ ਤਾਂ ਯੂਜ਼ ਕਰ ਸਕਦੇ ਹਾਂ ਕੁਕਿੰਗ ਵਾਸਤੇ, LPG, ਪਰ ਕੀ ਤੁਸੀਂ LPG ਘਰੇ ਹੀਟ ਪ੍ਰੋਡਿਊਸ ਕਰਨ ਲਈ ਯੂਜ਼ ਕਰ ਸਕਦੇ ਹੋ? ਜੇ ਤੁਸੀਂ LPG ਛੱਡ ਦੋ ਤੇ ਉਸ ਤੋਂ ਬਾਅਦ ਤੁਸੀਂ ਮੈਚ ਸਟਿਕ ਨੂੰ ਲਾਈਟ ਕਰੋ, ਪੜਾਕਾ ਪੈ ਜੂ ਬੇਟਾ, ਬੰਬ ਫੁੱਟ ਜੂਗਾ ਤੁਹਾਡੇ ਘਰੇ, ਤੁਹਾਡਾ ਘਰ ਇੱਕ ਬੰਬ ਬਣ ਜੂਗਾ, ਠੀਕ ਹੈ। ਤਾਂ ਕਿੰਨਾ ਨੁਕਸਾਨ ਹੋਊਗਾ। ਇਹਦਾ ਮਤਲਬ ਉੱਥੇ ਮੈਂ ਵੁੱਡ ਆ ਜਿਹੜੀ ਉਹਨੂੰ ਮੈਂ ਹੀਟ ਪੈਦਾ ਕਰਨ ਲਈ ਯੂਜ਼ ਕਰੂੰ ਟੂ ਹੀਟ ਮਾਈ ਹਾਊਸ। ਤਾਂ ਇੱਥੇ ਇਹ ਵੀ ਚੀਜ਼ ਡਿਪੈਂਡ ਕਰਦੀ ਹੈ ਵੀ ਤੁਸੀਂ ਕਿਹੜੇ ਕੰਮ ਲਈ ਫਿਊਲ ਯੂਜ਼ ਕਰਨਾ। ਇਹ ਨਹੀਂ ਵੀ ਗੁੱਡ ਫਿਊਲ ਆ LPG, ਬਹੁਤ ਚੰਗਾ ਫਿਊਲ ਆ ਜੀ, ਚੱਕ ਕੇ ਸਾਰੇ ਕਿਤੇ LPG ਯੂਜ਼ ਕਰਨ ਲੱਗ ਜਾਓ, ਪੜਾਕਾ ਪੈ ਜਾਊਗਾ, ਫਿਰ ਉੱਥੇ ਮੌਤ ਹੋ ਜੂਗੀ, ਕੀ ਫਾਇਦਾ ਉਹ ਚੀਜ਼ ਦਾ, ਠੀਕ ਹੈ। ਤਾਂ ਹਰੇਕ ਸਿਚੁਏਸ਼ਨ ਹੀ ਅਲੱਗ ਫਿਊਲ ਆ, ਠੀਕ ਹੈ। ਜਿੱਥੇ ਨਹੀਂ ਸਰਦਾ ਉੱਥੇ ਆਪਾਂ ਨੂੰ ਉਹ ਫਿਊਲ ਹੀ ਯੂਜ਼ ਕਰਨਾ ਪੈਂਦਾ। We could then say that a good source of energy would be one, ਕਹਿੰਦਾ ਕਿਹੜਾ ਹੋਣਾ ਚਾਹੀਦਾ, ਇਹਨਾਂ ਨੂੰ ਟਿਕ ਕਰ ਲਓ ਬੇਟਾ, these are the properties of good energy sources, these are the properties of good energy sources which would do a large amount of work per unit volume or mass, ਕਹਿੰਦਾ ਜਿਹੜਾ ਬਹੁਤ ਘੱਟ ਯੂਜ਼ ਕਰੀਏ ਪਰ ਉਹ ਚੋਂ ਹੀਟ ਜ਼ਿਆਦਾ ਨਿਕਲੇ, ਕੰਮ ਜ਼ਿਆਦਾ ਕਰੇ ਉਹ। Be easily accessible, ਹਰੇਕ ਜਗ੍ਹਾ ਮੌਜੂਦ ਹੋਣਾ ਚਾਹੀਦਾ, ਈਜ਼ੀਲੀ ਅਸੈਸੀਬਲ ਹੋਣਾ ਚਾਹੀਦਾ ਹੈਗਾ, ਠੀਕ ਹੈ। ਬੀ ਈਜ਼ੀਲੀ ਟੂ ਸਟੋਰ ਐਂਡ ਟਰਾਂਸਪੋਰਟ, ਠੀਕ ਹੈ, ਸਟੋਰ ਤੇ ਟਰਾਂਸਪੋਰਟ ਕਰਨਾ ਸੌਖਾ ਹੋਣਾ ਚਾਹੀਦਾ। ਐਂਡ ਪਰਹੈਪਸ ਮੋਸਟ ਇੰਪੋਰਟੈਂਟਲੀ ਬੀ ਇਕਨੋਮਿਕਲ, ਸਸਤਾ ਹੋਣਾ ਚਾਹੀਦਾ, ਕਹਿੰਦਾ ਇਕਨੋਮਿਕਲ ਹੋਣਾ ਚਾਹੀਦਾ ਗਾ, ਠੀਕ ਹੈ। ਤਾਂ ਇਹ ਬੇਟਾ ਇੱਕ ਚੰਗੇ ਫਿਊਲ ਦੀਆਂ ਕੀ ਨੇ ਆਪਣੇ ਕੋਲ ਯੂ ਕੈਨ ਸੇ ਪ੍ਰੋਪਰਟੀਜ਼ ਨੇਗੀਆਂ। ਤਾਂ ਅੱਜ ਆਪਾਂ 2 ਕੁਐਸਚਨ ਡਿਸਕਸ ਕੀਤੇ ਤੇ ਬੇਸਿਕ ਆਫ ਦਿਸ ਚੈਪਟਰ ਡਿਸਕਸ ਕੀਤਾ ਬੇਟਾ। ਅੱਗੇ ਜਿਹੜੇ ਕੁਐਸਚਨਸ ਨੇ ਇਹ ਤੁਸੀਂ ਦੇਖਿਓ ਤਾਂ ਤੁਸੀਂ ਕਰ ਦੋਗੇ। ਵਾਟ ਇਜ਼ ਅ ਗੁੱਡ ਸੋਰਸ ਆਫ ਐਨਰਜੀ ਕੀ ਹੁੰਦਾ ਗਾ, ਆਹੀ ਲਿਖ ਦੇਣਾ। ਵਾਟ ਇਜ਼ ਅ ਗੁੱਡ ਫਿਊਲ, ਗੁੱਡ ਸੋਰਸ ਆਫ ਐਨਰਜੀ ਕੀ ਆ, ਗੁੱਡ ਫਿਊਲ ਕੀ ਆ, ਫਿਊਲ ਦੇ ਵਿੱਚ ਇਹ ਲਿਖ ਲੈਣਾ, ਠੀਕ ਹੈ। ਦ ਗੁੱਡ ਸੋਰਸ ਆਫ ਐਨਰਜੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਗੁੱਡ ਫਿਊਲ ਕੀ ਆ, ਗੁੱਡ ਫਿਊਲ ਉਹ ਆ ਜਿਹੜਾ ਬੇਟਾ ਨਾ ਤਾਂ ਹੈਜ਼ਾਰਡਸ ਇਫੈਕਟ ਪੈਦਾ ਕਰੇ, ਠੀਕ ਹੈ, ਨਾ ਉਹਦਾ ਰੈਜ਼ੀਡਿਊ ਨਿਕਲੇ, ਨਾ ਬੇਟਾ ਉਹਦੇ ਵਿੱਚ ਕੀ ਹੋਵੇ ਰੈਜ਼ੀਡਿਊ ਨਾ ਹੋਵੇ, ਸਮੋਕ ਘੱਟ ਪ੍ਰੋਡਿਊਸ ਕਰੇ ਅਤੇ ਆਪਣੇ ਕੋਲ ਜ਼ਿਆਦਾ ਹੀਟ ਆਪਾਂ ਨੂੰ ਦੇਵੇ, ਠੀਕ ਹੈ, ਟਰਾਂਸਪੋਰਟ ਕਰਨਾ ਈਜ਼ੀ ਹੋਵੇ ਉਹਦਾ। ਇਫ ਯੂ ਕੁਡ ਯੂਜ਼ ਐਨੀ ਸੋਰਸ ਆਫ ਐਨਰਜੀ ਫॉर ਹੀਟਿੰਗ ਯੂਅਰ ਫੂਡ ਵਿਚ ਵਨ ਵੁਡ ਯੂ ਯੂਜ਼ ਐਂਡ ਵਾਈ? ਬੇਟਾ LPG ਯੂਜ਼ ਕਰਾਂਗੇ, ਠੀਕ ਹੈ। ਤਾਂ ਉਹ ਤਾਂ ਕਰਾਂਗੇ ਕਿਉਂਕਿ ਉਹ ਸਾਰੀਆਂ ਚੰਗੇ ਜਿਹੜੇ ਪ੍ਰੋਪਰਟੀਜ਼ ਨੇ ਉਹਦੇ ਵਿੱਚ ਮੌਜੂਦ ਨੇ ਬੇਟਾ, ਠੀਕ ਹੈ। ਤਾਂ ਜਿਹੜਾ ਨੈਕਸਟ ਟੌਪਿਕ ਆ ਉਹ ਆਪਾਂ ਗੱਲ ਕਰਾਂਗੇ ਕਨਵੈਨਸ਼ਨਲ ਸੋਰਸ ਆਫ ਐਨਰਜੀ। ਕਨਵੈਨਸ਼ਨਲ ਦਾ ਮਤਲਬ ਹੁੰਦਾ ਕਿਹੜੇ ਪੁਰਾਣੇ, ਜਿਹੜੇ ਆਪਾਂ ਬਹੁਤ ਟਾਈਮ ਤੋਂ ਯੂਜ਼ ਕਰਦੇ ਆ ਰਹੇ ਹਾਂ, ਦੋਜ਼ ਆਰ ਕਾਲਡ ਕਨਵੈਨਸ਼ਨਲ, ਠੀਕ ਹੈ। ਪੁਰਾਣੀਆਂ ਰੌ ਰੀਤਾਂ, ਕਨਵੈਨਸ਼ਨਲ ਕਲਚਰ ਉਹਨੂੰ ਕਹਿ ਦਿੰਦੇ ਨਾ ਆਪਾਂ। ਤਾਂ ਇੱਥੇ ਕਨਵੈਨਸ਼ਨਲ ਦਾ ਮਤਲਬ ਆ ਜਿਹੜੇ ਆਪਾਂ ਬਹੁਤ ਸਮੇਂ ਤੋਂ ਯੂਜ਼ ਕਰਦੇ ਆ ਰਹੇ ਹਾਂ, ਉਹ ਕੋਈ ਅੱਜ ਦੇ ਸੋਰਸਿਸ ਨਹੀਂ ਹੈਗੇ, ਅੱਜ ਦੀ ਟੈਕਨੋਲੋਜੀ ਦੇ ਅਕੋਰਡਿੰਗ ਸੋਰਸਿਸ ਨਹੀਂ ਹੈਗੇ ਉਹ, ਠੀਕ ਹੈ। ਉਹ ਕਾਫੀ ਟਾਈਮ ਤੋਂ ਆਪਾਂ ਯੂਜ਼ ਕਰਦੇ ਆ ਰਹੇ ਹਾਂ। ਉਹਨਾਂ ਦੇ ਵਿੱਚ ਕੀ ਆਜੂ ਬੇਟਾ, ਇੱਕ ਫੋਸਿਲ ਫਿਊਲ ਆਊਗਾ, ਬਹੁਤ ਟਾਈਮ ਤੋਂ ਯੂਜ਼ ਕਰਦੇ ਆ ਰਹੇ ਹਾਂ ਆਪਾਂ। ਇੱਕ ਆਪਣੇ ਕੋਲ ਥਰਮਲ ਪਾਵਰ ਪਲਾਂਟ ਆਉਣਗੇ, ਇਹ ਵੀ ਆਪਾਂ ਬਹੁਤ ਟਾਈਮ ਤੋਂ ਯੂਜ਼ ਕਰਦੇ ਆ ਰਹੇ ਹਾਂ। ਇੱਕ ਹਾਈਡਰੋ ਪਾਵਰ ਪਲਾਂਟ ਆਉਣਗੇ। ਹਾਈਡਰੋ ਪਾਵਰ ਪਲਾਂਟ ਆਰ ਕਨਵੈਨਸ਼ਨਲ ਸੋਰਸ, ਠੀਕ ਹੈ। ਨੋ ਡਾਊਟ ਇਹ ਪੋਲਿਊਸ਼ਨ ਨਹੀਂ ਕ੍ਰੀਏਟ ਕਰਦੇ, ਪਰ ਕਨਵੈਨਸ਼ਨਲ ਨੇ, ਬਹੁਤ ਪੁਰਾਣੇ ਨੇ, ਬਹੁਤ ਟਾਈਮ ਤੋਂ ਯੂਜ਼ ਕਰਦੇ ਆ ਰਹੇ ਹਾਂ ਆਪਾਂ, ਠੀਕ ਹੈ, ਕਾਫੀ ਟਾਈਮ ਤੋਂ। ਨੈਕਸਟ ਕੀ ਹੈ, ਬਾਇਓਮਾਸ,
ਜਿਹੜਾ ਬਾਇਓਗੈਸ ਪਲਾਂਟ ਆ ਉਹ ਵੀ ਕਨਵੈਨਸ਼ਨਲ ਤੇ ਵਿੰਡ એનર્ਜੀ, ਇਹ ਨੇ ਸਾਰੇ ਕਨਵੈਨਸ਼ਨਲ ਤਾਂ ਇਹ ਹੋ ਗਏ ਪੁੱਤਰ ਜੀ। ਸੈਕਿੰਡ ਆਰ ਅਲਟਰਨੇਟਿਵ ਸੋਰਸ ਆਫ એનર્ਜੀ। ਹੁਣ ਕਨਵੈਨਸ਼ਨਲ ਤੇ ਅਲਟਰਨੇਟਿਵ 'ਚ ਫਰਕ ਦੇਖ ਲਓ। ਅਲਟਰਨੇਟਿਵ ਸੋਰਸ ਆਫ એનર્ਜੀ ਉਹ ਹੁੰਦੇ ਨੇ ਜਿਹੜੇ ਆਪਾਂ ਨਵੇਂ ਵਿਕਸਿਤ ਕੀਤੇ ਨੇ, ਨਵੇਂ ਡਿਵੈਲਪ ਕੀਤੇ ਨੇ। ਆਪਣਾ ਮਾਈਂਡ ਚੱਲ ਰਿਹਾ ਵੀ ਆਪਾਂ ਇੱਥੋਂ ਵੀ ਸੋਰਸ ਆਫ એનર્ਜੀ, ਇਹਨੂੰ ਐਜ਼ ਅ ਸੋਰਸ ਆਫ એનર્ਜੀ ਯੂਜ਼ ਕਰ ਸਕਦੇ ਹਾਂ। ਆਪਾਂ ਇਸ ਚੀਜ਼ ਨੂੰ ਆਪਾਂ ਸੋਲਰ એનર્ਜੀ ਯੂਜ਼ ਕਰ ਸਕਦੇ ਹਾਂ, ਆਪਾਂ ਜੀਓਥਰਮਲ એનર્ਜੀ ਯੂਜ਼ ਕਰ ਸਕਦੇ ਹਾਂ। ਠੀਕ ਹੈ ਵੀ ਕਨਵੈਨਸ਼ਨਲ ਨਹੀਂ, ਜਿਹੜੇ ਆਪਾਂ ਯੂਜ਼ ਕਰਦੇ ਹਾਂ ਉਹ ਤਾਂ ਠੀਕ ਨੇ, ਉਹਨਾਂ ਦੇ ਵਿੱਚੋਂ ਕਈ ਬਹੁਤ ਚੰਗੇ ਨੇ, ਕਈ ਖਰਾਬ ਨੇਗੇ। ਠੀਕ ਹੈ, ਬਟ ਕਈ ਐਸੇ ਨੇ ਜਿਹੜੇ ਆਪਾਂ ਕਰ ਸਕਦੇ ਹਾਂ, ਬਟ ਹਜੇ ਤੱਕ ਆਪਾਂ ਉਹਨਾਂ 'ਤੇ ਜ਼ਿਆਦਾ ਡਿਵੈਲਪਮੈਂਟ ਨਹੀਂ ਕੀਤੀ। ਦੋਜ਼ ਆਰ ਕਾਲਡ ਅਲਟਰਨੇਟ ਸੋਰਸ ਆਫ એનર્ਜੀ। ਠੀਕ ਹੈ, ਤਾਂ ਇਹਨਾਂ ਦੇ ਵਿੱਚ ਬੇਟਾ ਡਿਫਰੈਂਸ ਜ਼ਰੂਰ ਸਮਝੋ ਸੋਰਸ ਆਫ એનર્ਜੀ ਦੇ ਵਿੱਚ, ਕਨਵੈਨਸ਼ਨਲ ਦੇ ਵਿੱਚ ਤੇ ਅਲਟਰਨੇਟ ਦੇ ਵਿੱਚ। ਤਾਂ ਕੱਲ੍ਹ ਨੂੰ ਆਪਾਂ ਕਨਵੈਨਸ਼ਨਲ ਸੋਰਸ ਆਫ એનર્ਜੀ ਕੀ ਕਰਾਂਗੇ, ਪੂਰਾ ਡਿਸਕਸ ਕਰਾਂਗੇ। ਸ਼ਾਇਦ ਮੇ ਵੀ ਇਹਨਾਂ 'ਚੋਂ ਆਪਾਂ 2 ਪ੍ਰੋਪਰ ਡਿਸਕਸ ਕਰ ਲਈਏ, ਥਰਮਲ ਪਾਵਰ, ਹਾਈਡਲ ਪਾਵਰ ਐਂਡ ਫੋਸਿਲ ਫਿਊਲਸ। ਉਸ ਤੋਂ ਬਾਅਦ ਆਪਾਂ ਇੰਪਰੂਵਮੈਂਟ ਇਨ ਟੈਕਨੋਲੋਜੀ ਫॉर ਯੂਜ਼ਿੰਗ ਕਨਵੈਨਸ਼ਨਲ ਸੋਰਸ ਆਫ એનર્ਜੀ। ਇਹਦਾ ਮਤਲਬ ਕੀ ਆ, ਇੰਪਰੂਵ ਹੋਏ ਨੇ, ਹੈਗੇ ਕਨਵੈਨਸ਼ਨਲ ਹੀ ਨੇ। ਉਸ ਤੋਂ ਬਾਅਦ ਆਉਣਗੇ ਬੇਟਾ ਨੈਕਸਟ ਆਪਣੇ ਕੋਲ ਅਲਟਰਨੇਟਿਵ ਸੋਰਸ ਆਫ એનર્ਜੀ। ਠੀਕ ਹੈ, ਹੁਣ ਮੈਂ ਅਲਟਰਨੇਟਿਵ ਤੇ ਆਪਣਾ ਕਨਵੈਨਸ਼ਨਲ ਦੇ ਵਿੱਚ ਤੁਹਾਨੂੰ ਡਿਫਰੈਂਸ ਦੱਸ ਚੁੱਕਿਆਂਗਾ ਚੰਗੀ ਤਰ੍ਹਾਂ। ਇਹ ਚੀਜ਼ ਨੂੰ ਖਾਸ ਧਿਆਨ ਰੱਖਣਾ। ਤਾਂ ਬੇਟਾ ਅੱਜ ਦਾ ਜਿਹੜਾ ਲੈਕਚਰ ਹੈ ਇੱਥੇ ਹੀ ਖਤਮ ਹੁੰਦਾ। ਤਾਂ ਜਿਹੜੇ ਕੁਐਸਚਨ ਆਪਾਂ ਡਿਸਕਸ ਕੀਤੇ, ਫੰਡਾਮੈਂਟਸ ਆਪਾਂ ਡਿਸਕਸ ਕੀਤੇ, ਉਹ ਚੰਗੀ ਤਰ੍ਹਾਂ ਤਿਆਰ ਕਰਿਓ ਬੇਟਾ। ਮੈਂ ਤੁਹਾਨੂੰ ਕੁਐਸਚਨ ਜਿਹੜੇ ਇਹਦੇ ਬਣੇ ਹੋਏ ਨੇ ਜਿਸ ਹਿਸਾਬ ਨਾਲ ਮੈਂ ਤੁਹਾਨੂੰ ਉਹ ਸੈਂਡ ਕਰ ਦੂੰਗਾ। ਚੈਪਟਰ ਦੇ ਐਂਡ 'ਤੇ ਆਪਾਂ ਮੈਂ ਤੁਹਾਨੂੰ PDF ਸੈਂਡ ਕਰੂੰਗਾ, ਤਾਂ ਉਹੀ ਤਿਆਰ ਕਰ ਲੈਣੇ ਨੇ। ਇਹਦੇ ਵਿੱਚ ਕੁਛ ਜ਼ਿਆਦਾ ਹੈ ਨਹੀਂ। ਹਾਂ, ਇੰਗਲਿਸ਼ ਹੈ, ਜਿਹਨੂੰ ਬੱਚੇ ਨੂੰ ਇੰਗਲਿਸ਼ ਆਉਂਦੀ ਆ, ਜਿਹਨੂੰ ਬੱਚੇ ਨੂੰ ਲਿਖਣਾ ਆਉਂਦਾ, ਉਹ ਬੱਚਾ ਇਹ 'ਚੋਂ ਬਹੁਤ ਚੰਗੇ ਸਕੋਰ ਲੈ ਸਕਦਾ ਹੈ। ਠੀਕ ਹੈ ਬੇਟਾ, ਥੈਂਕ ਯੂ ਫॉर ਵਾਚਿੰਗ।